जस टीवी देख रहे हो तुसी, मैं केपी सिंह टू द पॉइंट में तुहाडा स्वागत करता। किसान खेती सैक्टर ये साडे देश के अर्थचारे का पता नहीं किहड़ा हिस्सा, मैनू अजकल समझ नहीं आ रहा, इसलिए समझण वास्ते ये सब कुछ कर रहे हैं। पर MSP ते वार वार सवाल उठ रहे हैं। APMC एक्ट की गल हुंदी है, कुछ दिन पहला ये गल हुंदी है कि MSP विच वादा किया जाता, उनका वेलकम किया जाता कुछ धिरां वल्लों, तो कुछ ने उन्होंने निगोना करार दिता। बहुत सारे सवाल ये आते हैं। इस सारे सवालों तो बाद एक सवाल आता नितिन गडकरी के, एक वैबीनर के पार्टीसपेट करते हैं जिथे वह एक वर्चुअल बुक लॉन्च के पार्टीसपेट कर रहे होंगे, तो MSP के संदर्भ में बोलते हैं, जो कुछ बोलते तो सुनावा के। पर उस नाल एक संकट खड़ा हो गया जापता है, एक संकेत ये जापता है कि MSP मुकाउण वल तां नहीं केंद्र सरकार जा रही। गडकरी साहब के बयान के विचाले एक केंद्र सरकार के मन की गल की गई है, ये सवाल अपने आप वड्डा हैगा। पर इत्थों दीआं किसान जथेबंदियां ने, पंजाब हरियाणा दी ने, उन्होंने मोर्चा वट लिया कि असी हुण अंदोलन करांगे। सारे सवालों का निपटारा होगा, सारे सवालों नूं बखूबी समझना पवेगा कि MSP ते खास करके नितिन गडकरी हरियाणा ने क्या किया। सवाल इक्को पूछा जाएगा, MSP ते सियासी महाभारत क्यों? नितिन गडकरी हरा ने क्या की हैगा पहला वो सुन लिए, अंग्रेजी में क्या हैगा, पंजाबी में तुहानू ये डिबेट सारी समझा देगी कि अंग्रेजी में उन्होंने क्या किया। पर्टिकुलरली एग्रीकल्चर एरिया देर आर ऑल्सो सम सीरियस प्रॉब्लम वी आर फेसिंग। वी हैव सरप्लस राइस, सरप्लस व्हीट। इवन नेक्स्ट 3 ईयर्स, अप टू 3 ईयर्स आवर स्टोरेज ऑफ राइस, वी डोंट हैव प्लेस फॉर storage of rice now, it is totally full. Even the wheat, rice, we are surplus for 3 years, and for sugar also there is surplus, that is a big problem. And exactly the price in the market price and the MSP, there is a vast difference. Now there are a lot of problems, some political problems are also there. It is very difficult for government to take the decisions, but the ground reality is that our MSP is higher than the market price and international price. So this is now going to create a big economic crisis for the country. ਵੱਡਾ ਸਵਾਲ ਇਹ ਪੁੱਛਿਆ ਜਾਵੇਗਾ ਇਸ ਡਿਬੇਟ ਵਿੱਚ, ਵੱਡਾ ਸਵਾਲ ਇਹ ਪੁੱਛਾਂ ਕਿ ਘੱਟੋ ਘੱਟ ਸਮਰਥਨ ਮੁੱਲ ਤੇ ਕੇਂਦਰੀ ਮੰਤਰੀ ਗਡਕਰੀ ਦੇ ਬਿਆਨ ਨੇ ਕਿਹੜੀ ਗੁੰਝਲ ਖੋਲ ਦਿੱਤੀ। इस सवाल पर बहस करा, पैनल साडा मौजूद है, उन्होंने तारुफ करा रहा। डॉक्टर ज्ञान सिंह एग्रो इकोनॉमिस्ट ने, साबका प्रोफेसर ने, पंजाबी यूनिवर्सिटी पटियाला, बहुत सारिया किताबं लिख चुके हैं, अक्सर खेत मजदूर की किसानी की गल करते हैं, तो इस करके डॉक्टर ज्ञान सिंह हरा सद्या क्योंकि इन्होंने चंकी समझ है की है कि एग्रो इकोनॉमिस्ट कहती की हैगी है। डॉक्टर ज्ञान सिंह सर, थोड़ा बहुत स्वागत है। शुक्रिया जी। हरदीप सिंह किंगरा कांग्रेस से बुला रहे हैं, ਕਿੰਗਰਾ ਸਾਹਿਬ ਤੁਹਾਡਾ ਸਰ ਤੁਹਾਡਾ ਬਹੁਤ ਸਵਾਗਤ ਹੈ। ਮੌਜੂਦਾ ਸਰਕਾਰ ਇਹਨਾਂ ਦੀ ਪੰਜਾਬ ਵਿੱਚ। ਬੇਨਰਜੀਤ ਸਿੰਘ ਗੋਲਡੀ ਸ਼੍ਰੋਮਣੀ ਅਕਾਲੀ ਦਲ ਦੇ ਬੁਲਾ ਰਹੇ ਆ, ਜਿਹੜੀ ਕਿ ਆਪਦੇ ਆਪ ਨੂੰ ਕਿਸਾਨ ਹਿਤੈਸ਼ੀ ਦੱਸਦੀ ਹੈ। ਗੋਲਡੀ ਜੀ ਤੁਹਾਡਾ ਬਹੁਤ ਸਵਾਗਤ ਹੈ। ਸਭ ਤੋਂ ਪਹਿਲਾਂ ਸਵਾਲ ਡਾਕਟਰ ਗਿਆਨ ਸਿੰਘ ਤੁਹਾਨੂੰ ਕਰਨਾ ਚਾਹੂੰਗਾ। ਡਾਕਟਰ ਗਿਆਨ ਸਿੰਘ, ਨਿਤਿਨ ਗਡਕਰੀ ਹਰਾਂ ਦੇ ਬਿਆਨ ਤੋਂ ਇੱਕ ਚੀਜ਼ ਇਹ ਸਮਝ ਆ ਰਹੀ ਹੈ ਕਿ ਕੇਂਦਰ ਸਰਕਾਰ ਦੇ ਮਨ ਦੀ ਗੱਲ ਉਹਨਾਂ ਨੇ ਦੱਸ ਦਿੱਤੀ ਹੈ, ਜਾਂ ਇਹ ਸਮਝ ਆ ਰਹੀ ਹੈ ਕਿ ਗਡਕਰੀ ਸਾਹਿਬ ਆਪਦਾ ਪਲੇਟਫਾਰਮ ਤਿਆਰ ਕਰ ਰਹੇ ਆ ਆਉਣ ਵਾਲੀ ਸਿਆਸਤ ਦੇ ਲਈ? ਤੁਹਾਨੂੰ ਕੀ ਸਮਝ ਆ ਰਿਹਾ ਡਾਕਟਰ ਗਿਆਨ ਸਿੰਘ? ਮੈਨੂੰ KP ਸਿੰਘ ਜੀ ਇਹ ਲੱਗਦਾ ਕਿ ਜਿਹੜੇ 3 ਆਦੇਸ਼ ਰਾਸ਼ਟਰਪਤੀ ਨੇ ਸਾਈਨ ਕੀਤੇ ਆ, 3 ਤਰੀਕ ਨੂੰ ਕੇਂਦਰੀ ਕੈਬਨਿਟ ਨੇ ਪਾਸ ਕੀਤੇ, 5 ਤਰੀਕ ਨੂੰ ਰਾਸ਼ਟਰਪਤੀ ਸਹੀ ਪਾਈ ਹੈ, ਜਿਹੜੀਆਂ ਉਹਦੀਆਂ ਇੰਪਲੀਕੇਸ਼ਨ ਸੀ ਉਹਦੇ ਵਿੱਚ ਇਹ ਸਪਸ਼ਟ ਹੋ ਗਿਆ ਸੀ ਕਿ ਕੇਂਦਰ ਸਰਕਾਰ MSP ਤੋਂ ਤੇ ਪ੍ਰੋਕਿਓਰਮੈਂਟ ਤੋਂ ਭੱਜਣ ਜਾ ਰਹੀ ਹੈ, ਹੈ ਨਾ। ਤੇ ਹਾਲਾਂਕਿ ਤੋਮਰ ਜਿਹੜੇ ਸਾਡੇ ਐਗਰੀਕਲਚਰ ਮਿਨਿਸਟਰ ਨੇ, ਉਹਨਾਂ ਨੇ ਕਿਹਾ ਸੀ ਕਿ MSP ਰਹੂਗੀ, ਪਰ ਪ੍ਰੋਕਿਓਰਮੈਂਟ ਬਾਰੇ ਉਹ ਬਿਲਕੁਲ ਚੁੱਪ ਰਹੇ ਸੀ। ਜਿਹੜੇ ਉਹ ਚੁੱਪ ਰਹੇ ਨੇ, ਉਹ ਦੋਨੇ ਗੱਲਾਂ ਹੁਣ ਇਹ ਨਿਤਿਨ ਗਡਕਰੀ ਉਹਨਾਂ ਨੇ ਕਲੀਅਰ ਕਰਤੀਆਂ ਨੇ ਕਿ MSP ਵੀ ਜਾਊਗੀ, ਪ੍ਰੋਕਿਓਰਮੈਂਟ ਦੀ ਪਹਿਲਾਂ ਹੀ ਗੱਲ ਨਹੀਂ ਉਹ ਕਰਦੇ ਹੈਗੇ, ਇਸ ਲਈ ਇਹ ਅਧਿਆਦੇਸ਼ਾਂ ਦੀ ਹੀ ਐਕਸਪਲੇਨੇਸ਼ਨ ਹੈ। ਨਿਤਿਨ ਗਡਕਰੀ ਨੇ ਜੋ ਗੱਲ ਕਹੀ ਹੈ ਡਾਕਟਰ ਗਿਆਨ ਸਿੰਘ, ਤੁਹਾਨੂੰ ਇਹ ਲੱਗਦਾ ਕਿ ਸਰਕਾਰ ਦੇ ਮਨ ਦੀ ਗੱਲ ਉਹਨਾਂ ਦੱਸੀ ਹੈ? ਬਿਲਕੁਲ, ਸਰਕਾਰ ਦੇ ਮਨ ਦੀ ਕੀ, ਸਰਕਾਰ ਦੀ ਜਿਹੜੀ ਪਾਲਿਸੀ ਹੈ ਉਹ ਸਭ ਦੇ ਸਾਹਮਣੇ ਲਿਆ ਕੇ ਰੱਖਤੀ ਕਿ ਬਸ 2 ਦਿਨ ਦੇ ਗੈਪ ਪਿਆ, 2 ਦਿਨ ਤੋਂ ਬਾਅਦ ਸਾਰਾ ਕੁਝ ਖੋਲ ਕੇ ਰੱਖਤਾ ਜੀ। ਠੀਕ ਹੈ। ਬੇਨਰਜੀਤ ਗੋਲਡੀ,
नितिन गडकरी का बयान इहदा मतलब केंद्रीय कैबिनेट का बयान केपी मैं ना सारी वो जिहड़ा वेबिनार है उहदा काफी पार्ट सुनिया है ते इहनू पढ़िया भी है। मैं इत्थे गल करना चाहुंदा नितिन गडकरी जी बेसिकली एम एस एम ई दे वी मिनिस्टर ने उन्होंने इंडस्ट्रियल जे तुम उस सिस्टम नू देखो तो उन्होंने एम एस पी ते कदे भी ये नहीं कि एम एस पी बंद हो जूगी। उन्होंने कहा कि इंडिया च एम एस पी जी है उहदा प्राइस जिहड़ा जे तुम हुण भी मेरे को डाटा मैं कढ़िया अज भी कढ़िया क्योंकि मैं खुद भी मैं कहना चाहुंदा किसानी करदा ते नाल मैं एक्सपोर्ट का भी काम करदा जिहड़ी कणक है जी अज बाकी मुल्कां दे मुकाबले च कोई डाउट नहीं है इंडिया च कणक दा जिहड़ा रेट है आम जिहड़ा एम एस पी आम नालों वध है। परंतु उन्होंने यही कहा है कि सानू कोई अल्टरनेट रू सिस्टम देखने पैणगे साडे कोल बफर स्टॉक बहुत ज्यादा है साडे कोल जिहड़ा इहदा भंडार ज्यादा है सानू जिहड़ा डिवर्सीफाई करना चाहीदा ते इंडस्ट्री नू चलाउण वास्ते जिहड़ी साडे देश दी इकोनमी है बेसिकली असीं इकोनमी जिहड़ी है उह एग्रीकल्चर बेस्ड है। वीरेंद्र जी गोल्डी मेरा सवाल है सर वीरेंद्र जी गोल्डी मेरा सवाल ले चलो नाल नाल वीरेंद्र जी गोल्डी तुहानू लगदा है कि नितिन गडकरी दा बयान निजी है? मैं ये बयान जिहड़ा है ये निजी जां कोई मसला नहीं तुसीं उहनूं संदर्भ समझो एक इंडस्ट्री दी वेबिनार चल रहा सी उन्होंने इंडस्ट्री नूं एमएसएमई दे संदर्भ च ये गल की जदों उन्होंने पूछा गया कि जिहड़ी किसानी क्योंकि एग्रीकल्चर बेस्ड जिहड़ा है साडे देश दा उहदे उहदियां इंडस्ट्री नूं डिवेलपमेंट करन वास्ते कोई ये नहीं कि उन्होंने एमएसपी खत्म करन वास्ते गल कीती है। चलो मैं संदर्भ समझ लैंदा सर गोल्डी तुसीं कहिंदे मैं संदर्भ दुबारा समझ लैंदा मेरा सवाल यह है जे तुहानूं इस बयान ते इतराज हैगा है कि नहीं जी जिस दिन केंद्र सरकार जे एम एस पी खत्म करने की गल करूगी सब तो पहला जिहड़ा मोर्चा होगा अकाली दल लाऊगा गल करूगी मैं गल करन दी गल कीती है जिदे वह गल करूगी कि असीं एमएसपी बंद कर लग्या सब तो पहला चलो अकाली दल मानदा है अकाली दल मानदा है कि जो गडकरी साहब ने कहा है कि घरेलू बाजार मुल ते कमानती दरां दे मुकाबले एमएसपी असीं ज्यादा दे रहे हैं अकाली दल मिस्टर गडकरी दे बयान नाल इतफाक रखदा बिल्कुल बिल्कुल इस गल ते क्योंकि देखो जिहड़ा जिहड़ा ये डाटा दिता है यह जिहड़ा मार्केट दे विचों सर्वे चों डाटा है वह डाटा दिता इंटरनेशनल मार्केट का तीन चीजा ने जी ए इंटरनेशनल जो प्राइस फॉर कॉमोडिटी है मार्केट प्राइस है एम एस पी तिना जो क्लब करके देखते उन्होंने कैलकुलेशन चलो सर बधाई दे दो गडकरी साहब फिर अकाली दल बधाई दे दे भी उन्होंने बहुत सही डाटा पेश किए हैं बधाई दे दो अकाली दल वालों मैं तुहानूं डाटा दे सकदा इत्थे अज यूक्रेन की कणक जिहड़ी है 900 तों 1000 रुपए है अज तुसीं जर्मन च लैंदे हो 1275 रुपए है गल ये नहीं मसला तुसीं केपी जी इहनूं गल नूं समझो वो ये नहीं कहना चाहते कि एम एस पी असी बद दे रहे हैं वो कह रहे हैं कि इनू डिवर्सीफाई करिए असी साडे कोले जिहड़ा कणक ते चावल का भंडार है वह बहुत ज्यादा है असी कोई नवे इहो जी टैक्नीक्स लैके आईए अज सोयाबीन है असी 90,000 करोड़ रुपये का जिहड़ा घट्टो घट जिहड़ा एडिबल ऑयल है असी इंपोर्ट करदे हां डिवर्सीफाई करन दी गल ठीक है। अकाली दल दी मैनूं अकाली दल दी लाइन क्लीयर हो गई जिहड़ियां किसान जथेबंदियां रोला पा रही बीके यू राजेवाल जां होर किसान जथेबंदियां वो कहिंदे बिल्ली थैल्यों बाहर आ गई है उन्होंने निंद दो फिर किसी ना निंदो ना जा तो उन्होंने निंद दो फिर इन्हों की हमायत कर दो ना, ना पी जी ना असी किसी निंद रहे ना असी किसी असी एक गल लाइन क्लीयर है साड़ी केंद्र सरकार नाल क्लीयर कट गल हुई है जिस दिन केंद्र सरकार एम एस पी या गवर्नमेंट परचेज रोकने की गल करूगी अकाली दल दरिया बिछाने का किसी ने नहीं रोकया ਸਾਡੀ ਅਸੀਂ ਕਹਿ ਰਹੇ ਹਾਂ ਉਸੇ ਦਿਨ ਤੋੜ ਵਿਛੋੜਾ ਕਰਕੇ ਅਸੀਂ ਸੜਕਾਂ ਦੇ ਸਭ ਤੋਂ ਮੂਹਰੇ ਅਸੀਂ ਹੋਵਾਂਗੇ। ਚਲੋ ਹਰਦੀਪ ਸਿੰਘ ਇੰਗਰਾ ਠੀਕ ਠੀਕ ਹੈ ਸਰ ਠੀਕ ਹੈ ਹਰਦੀਪ ਸਿੰਘ ਇੰਗਰਾ ਆਰਡੀਨੈਂਸ ਜਦੋਂ ਆਉਂਦੇ ਆ ਉਦੋਂ ਵੀ ਤੁਹਾਡਾ ਬਿਆਨ ਬੜਾ ਲੇਟ ਆਉਂਦਾ ਸਰਕਾਰ ਦਾ ਇਸ ਬਾਰੇ ਬਿਆਨ ਹਜੇ ਤੱਕ ਨਹੀਂ ਆਇਆ ਕਹਿੰਦੇ ਚੁੱਪੀ ਜਿਹੜੀ ਹੁੰਦੀ ਹੈ ਉਹ ਸਹਿਮਤੀ ਜਤਾਉਂਦੀ ਹੁੰਦੀ ਹੈ ਤੁਸੀਂ ਸਹਿਮਤ ਹੋ ਗੜਕਰੀ ਸਾਹਿਬ ਨਾਲ? ਦੇਖੋ ਕੇਪੀ ਮੈਨੂੰ ਥੋੜਾ ਜਿਹਾ ਟਾਈਮ ਦੇਈ ਭਾਰਤ ਦੇ ਵਿੱਚ ਜਾਂ ਕਿਸੇ ਦੇਸ਼ ਦੇ ਵਿੱਚ ਤਿੰਨ ਸੁਰੱਖਿਆਵਾਂ ਹੁੰਦੀਆਂ ਭੂਗੋਲਿਕ ਸੁਰੱਖਿਆ ਖਾਦ ਸੁਰੱਖਿਆ ਤੇ ਅੰਦਰੂਨੀ ਸੁਰੱਖਿਆ ਇਹ ਤਿੰਨੇ ਜ਼ਰੂਰੀ ਹੁੰਦਾ ਹੈ। ਗਡਕਰੀ ਸਾਹਿਬ ਦਾ ਨਾਂ ਤਾਂ ਖੇਤੀਬਾੜੀ ਮਹਿਕਮਾ ਹੈ ਤੇ ਨਾ ਹੀ ਗਡਕਰੀ ਸਾਹਿਬ ਜਿਹੜਾ ਉਹ ਇਸ ਬਾਰੇ ਉਹਨਾਂ ਨੂੰ ਬਰੀਫ ਕੀਤਾ ਗਿਆ। ਦੇਖੋ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਕਣਕ ਦੇ ਭਾਅ ਜੇ ਘੱਟ ਨੇ ਤਾਂ ਉਹਦੇ ਕਾਰਨ ਨੇ ਉਹਦਾ ਸਭ ਤੋਂ ਵੱਡਾ ਕਾਰਨ ਹੈ ਕਿ ਸਾਡੀ ਐਗਰੀਕਲਚਰ ਸਬਸਿਸਟੈਂਸ ਲੈਵਲ ਦੀ ਹੈ ਸਾਡੀ ਐਗਰੀਕਲਚਰ ਦੇ ਉੱਤੇ ਬੰਦਸ਼ਾਂ ਨੇ ਸਾਡੀ ਜਿਹੜੀ ਐਗਰੀਕਲਚਰ ਹੈ ਇਹ ਐਗਰੀਕਲਚਰ ਜਿਹੜੀ ਹੈ ਇਹਦੇ ਵਿੱਚ ਸੀਲਿੰਗਸ ਹੈ ਲੈਂਡ ਦੀਆਂ 5-5 ਹਜ਼ਾਰ ਦੇ ਏਕੜ ਦੇ ਫਾਰਮਾਂ ਦੇ ਨਾਲ ਅਸੀਂ ਕਿਵੇਂ ਕੰਪੀਟ ਕਰ ਸਕਦੇ ਹਾਂ ਪ੍ਰੋਡਕਸ਼ਨ। ਦੂਜੀ ਗੱਲ ਜਿਹੜੀ ਭਾਰਤ ਦੇ ਵਿੱਚ ਸਬਸਿਡੀ ਹੈ ਐਗਰੀਕਲਚਰ ਦੀ ਉਹ ਸਾਰੀ ਦੁਨੀਆ ਤੋਂ ਘੱਟ ਹੈ, ਅਮਰੀਕਾ ਨਾਲੋਂ ਵੀ ਘੱਟ ਹੈ, ਯੂਕਰੇਨ ਨਾਲੋਂ ਵੀ ਘੱਟ ਹੈ, ਜਰਮਨੀ ਨਾਲੋਂ ਵੀ ਘੱਟ ਹੈ, ਜਿਹੜਾ ਮਰਜ਼ੀ ਡਾਟਾ ਚੈੱਕ ਕਰ ਲਓ।
ਤੀਜੀ ਗੱਲ ਜੇ ਕੱਲ ਨੂੰ ਸਾਨੂੰ ਸਪਾਈ ਸਸਤੇ ਮਿਲ ਜਾਣ ਕਿਤੇ ਯੂਕਰੇਨ ਤੋਂ ਤੇ ਅਸੀਂ ਆਪਣੀ ਫੌਜ ਦੇ ਵਿੱਚ ਯੂਕਰੇਨ ਦੇ ਸਪਾਈ ਭਰਤੀ ਕਰ ਲਾਂਗੇ ਇਹ ਕਿਵੇਂ ਹੋ ਸਕਦਾ ਜੇ ਅੱਜ ਅਸੀਂ ਬਾਹਰਲੇ ਮੁਲਕਾਂ ਤੋਂ ਕਣਕ ਲੈ ਕੇ ਆ ਜਾਈਏ ਤੇ ਸਾਡੀ ਜਿਹੜੀ ਕਣਕ ਦੀ ਪ੍ਰੋਡਕਸ਼ਨ ਦੀ ਜਿਹੜੀ ਚੇਨ ਹੈ ਉਹ ਠੱਪ ਹੋ ਜਾਏਗੀ ਉਹ ਕਲੈਪਸ ਕਰ ਜਾਏਗਾ ਸਿਸਟਮ ਤੇ ਕੱਲ ਨੂੰ ਯੂਕਰੇਨ ਕਹਿੰਦੇ ਮੈਂ ਤਾਂ ਕਣਕ ਤਾਂ ਦੇਊਗਾ ਜੇ ਮੇਰੇ ਜਹਾਜ਼ ਖਰੀਦੋਗੇ ਤੇ ਫਿਰ ਗੜਕੜੀ ਸਾਹਿਬ ਆਥਣ ਨੂੰ ਤਾਂ ਕਣਕ ਨਹੀਂ ਪੈਦਾ ਕਰ ਸਕਦੇ ਇੱਥੇ ਇਹ ਗੜਕੜੀ ਸਾਹਿਬ ਨੂੰ ਪਤਾ ਹੋਣਾ ਚਾਹੀਦਾ ਜਿਹੜੇ 70 ਸਾਲ ਪਹਿਲਾਂ ਸਰਕਾਰਾਂ ਚਲਾਉਂਦੇ ਰਹੇ ਆ ਉਹ ਗੜਕੜੀ ਸਾਹਿਬ ਜੀ ਨਹੀਂ ਸਿਆਣੇ ਸੀ ਉਹ ਇਕਨੋਮਿਸਟ ਜਿਹੜੇ ਨੇ ਵੱਡੇ ਵੱਡੇ ਐਗਰੀਕਲਚਰ ਦੇ ਉਹ ਗੜਕੜੀ ਸਾਹਿਬ ਨਾਲੋਂ ਕਿਤੇ ਸਿਆਣੇ ਸੀ ਜਿਨ੍ਹਾਂ ਨੇ ਇਹ ਜਿਹੜੀਆਂ ਸਾਰੀਆਂ PL480 ਚ ਸਾਡੇ ਕੋਲੇ ਕਣਕ ਆਉਂਦੀ ਸੀ ਹੱਥ ਜੁੜੇ ਹੁੰਦੇ ਸੀ ਉੱਤੇ ਐ ਉਹਦੇ ਵਿੱਚ ਆ ਤੁਹਾਡਾ ਕਾਂਗਰਸ ਗ੍ਰਾਸ ਆਇਆ ਜਿਹੜਾ ਪਾਰਥੀਨੀਅਮ ਇਹਨੇ ਸਾਰੀ ਦੁਨੀਆ ਨੂੰ ਐਲਰਜੀ ਪੈਦਾ ਕਰਤੀ ਪਤਾ ਨਹੀਂ ਕੀ ਉਹਦੇ ਚ ਵੀਟਸ ਆਈਆਂ ਸਾਡੇ ਕੋਲੇ ਕੀ ਨਾਲ ਉਹਦੇ ਸਟ੍ਰਿੰਗ ਜੁੜਦੀਆਂ ਸੀ ਠੂਠਾ ਫੜ ਕੇ ਜਾਂਦੇ ਸੀ ਅਸੀਂ ਅੱਜ ਗੜਕੜੀ ਸਾਹਿਬ ਕਹਿੰਦੇ ਆ ਸਰਪਲਸ ਪਈ ਸਾਡੇ ਕੋਲੇ ਕਣਕ ਦੇ ਝੋਨਾ ਗੜਕੜੀ ਸਾਹਿਬ ਨੂੰ ਕਹੋ ਸ਼ਰਦ ਪਵਾਰ ਜੀ ਨੇ ਕਿਹਾ ਸੀ 2 ਦਿਨ ਮੁਫਤ ਵੰਡ ਕੇ ਦੱਸਿਓ ਤੇ ਫਿਰ ਦੱਸਿਓ ਕਿੰਨਾ ਹੈ ਲੋਕਾਂ ਦੀ ਪਰਚੇਸਿੰਗ ਪਾਵਰ ਹੀ ਹੈ ਨਹੀਂ ਲੋਕੀ ਤਾਂ ਭੁੱਖੇ ਮਰੀ ਜਾਂਦੇ ਆ ਤੁਹਾਡੇ ਅਨਾਜ ਦੇ ਉੱਤੇ ਤਾਲੇ ਲੱਗੇ ਪਏ ਆ ਗੜਕੜੀ ਸਾਹਿਬ ਨੂੰ ਕਹੋ ਇੱਕ ਬਿਆਨ ਦੇਣ ਕਿ ਕੱਲ ਨੂੰ ਕਣਕ ਤੇ ਚੌਲ ਮੁਫਤ ਮਿਲਣਗੇ ਤੇ ਜੇ ਫਿਰ ਭੰਡਾਰ ਭਰੇ ਰਹਿ ਗਏ ਤੇ ਕਿੰਗਰਾ ਛੱਡ ਦੂਗਾ ਸਿਆਸਤ ਚਲੋ ਇੱਕ ਛੋਟਾ ਜਿਹਾ ਬ੍ਰੇਕ ਲਊਂਗਾ ਬ੍ਰੇਕ ਤੋਂ ਵਾਪਸ ਆਊਂਗਾ ਮੈਂ ਆ ਰਿਹਾ ਠੀਕ ਹੈ ਸਰ ਬ੍ਰੇਕ ਤੋਂ ਵਾਪਸ ਆਊਂਗਾ ਇੱਕ ਛੋਟਾ ਜਿਹਾ ਬ੍ਰੇਕ ਲੈ ਲਵਾਂ ਬ੍ਰੇਕ ਤੋਂ ਵਾਪਸ ਆਊਂਗਾ MSP ਦੀ ਸਿਆਸੀ ਮਹਾਂਭਾਰਤ ਕਿਉਂ ਹੈਗੀ ਆ ਗੜਕਰੀ ਸਾਹਿਬ ਦਾ ਇਹ ਮਹਿਕਮਾ ਨਹੀਂ ਹੈਗਾ ਗੜਕਰੀ ਸਾਹਿਬ ਦਾ ਬਿਆਨ ਹੁੰਦਾ ਉਸ 'ਤੇ ਡਿਬੇਟ ਸ਼ੁਰੂ ਹੋ ਜਾਂਦੀ ਆ ਇਹ ਡਿਬੇਟ ਹੈ ਜਿਹੜੀ ਨਿਤਿਨ ਗੜਕਰੀ ਦੇ ਬਿਆਨ ਦੇ ਨਾਲ ਕੇਂਦਰ ਸਰਕਾਰ ਦੀ ਨੀਤੀ ਹੈ ਉਹਨੂੰ ਡਿਫਾਈਨ ਕਰ ਰਹੀ ਹੈ ਇਹ ਗੁੰਝਲ ਹੈ ਜਿਹੜੀ ਪਈ ਹੋਈ ਸੀ ਆਰਡੀਨੈਂਸ ਦੇ ਮਾਮਲੇ ਆਉਣ ਤੋਂ ਬਾਅਦ ਉਹ ਗੁੰਝਲ ਕਿਤੇ ਗੜਕਰੀ ਸਾਹਿਬ ਨੇ ਖੋਲ੍ਹ ਤਰਨ ਦਿੱਤੀ ਮੈਂ ਸਵਾਲ ਫਿਰ ਦੁਬਾਰਾ ਪੁੱਛੂੰਗਾ ਗੜਕਰੀ ਸਾਹਿਬ ਨੇ ਆਪਦੀ ਪੋਲਿਟਿਕਸ ਦੇ ਲਈ ਇਹ ਸਭ ਕੁਝ ਕੀਤਾ ਜਾਂ ਉਹਨਾਂ ਨੇ ਕੇਂਦਰੀ ਕੈਬਨਿਟ ਦੀ ਅੰਦਰਲੀ ਗੱਲ ਬਾਹਰ ਕੱਢ ਦਿੱਤੀ ਹੈ ਜਿਸ 'ਤੇ ਭੁਚਾਲ ਪਿਆ ਹੋਇਆ ਬ੍ਰੇਕ ਤੋਂ ਵਾਪਸ ਆ ਰਿਹਾ ਸਵਾਲ ਇੱਕੋ ਪੁੱਛ ਰਹੇ ਹਾਂ ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ ਘੱਟੋ ਘੱਟ ਸਮਰਥਨ ਮੁੱਲ 'ਤੇ ਕੇਂਦਰੀ ਮੰਤਰੀ ਗੜਕਰੀ ਦੇ ਬਿਆਨ ਨੇ ਕਿਹੜੀ ਗੁੰਝਲ ਖੋਲ੍ਹ ਦਿੱਤੀ ਇਸ ਸਵਾਲ 'ਤੇ ਅਸੀਂ ਬਹਿਸ ਕਰ ਰਹੇ ਹਾਂ ਕੋਸ਼ਿਸ਼ ਅਸੀਂ ਕਰਾਂਗੇ ਤੁਹਾਨੂੰ ਸੰਜੀਦਾ ਤਰੀਕੇ ਨਾਲ ਹਰ ਚੀਜ਼ ਸਮਝ ਆਵੇ ਡਾਕਟਰ ਗਿਆਨ ਸਿੰਘ ਮੈਂ ਫਿਰ ਤੁਹਾਡੇ ਕੋਲ ਆ ਰਿਹਾ ਸਰ ਡਾਕਟਰ ਗਿਆਨ ਸਿੰਘ ਇੱਕ ਉਹਨਾਂ ਨੇ ਤਾਂ ਗੱਲ ਜਿਹੜੀ ਮਿਸਟਰ ਗੋਲਡੀ ਨੇ ਚੱਕੀ ਹੈ ਕਿ ਉਹਨਾਂ ਨੇ ਕਿਹਾ ਕਿ ਬਦਲਵੇਂ ਪ੍ਰਬੰਧ ਸਾਨੂੰ ਕਰਨੇ ਪੈਣਗੇ ਯਾਨੀ ਕਿ ਫਸਲੀ ਵਿਭਿੰਨਤਾ ਵੱਲ ਜਾਣਾ ਪਵੇਗਾ ਉਹਨਾਂ ਦੇ ਇਸ ਲੌਜਿਕ ਦੇ ਵਿੱਚ ਤੁਹਾਨੂੰ ਦਮ ਨਜ਼ਰ ਆਉਂਦਾ ਨਿਤਿਨ ਗੜਕਰੀ ਹਰਾਂ ਨੇ ਜਿਹੜੀ ਗੱਲ ਕਹੀ ਹੈ ਦੇਖੋ ਫਸਲੀ ਵਿਭਿੰਨਤਾ ਜਾਂ ਵੰਨ ਸੁਵੰਨਤਾ ਦੀ ਜਿਹੜੀ ਗੱਲ ਹੈ ਉਹ ਤਾਂ ਕੇਂਦਰ ਸਰਕਾਰ ਨੇ ਆਪ ਹੀ ਉਹਦਾ ਭੋਗ ਪਾਤਾ ਸੀ ਕਿ ਜਦੋਂ ਅਸੀਂ PL480 ਦੇ ਥੱਲੇ ਬਾਹਰਲੇ ਦੇਸ਼ਾਂ ਦੇ ਕੋਲ ਠੂਠਾ ਫੜ ਕੇ ਫਿਰਦੇ ਸੀ ਤੇ ਅਮਰੀਕਾ ਤੋਂ ਉਹਦੀਆਂ ਕੰਡੀਸ਼ਨਾਂ ਮੰਨ ਕੇ ਅਸੀਂ ਇੰਪੋਰਟ ਕੀਤੀ ਸੀ ਉਸ ਤੋਂ ਬਾਅਦ ਜਦੋਂ ਕਣਕ ਦੀ ਉਤਪਾਦਕਤਾ ਦੇ ਉਤਪਾਦਨ ਦੇ ਵਿੱਚ ਇੰਨਾ ਵਾਧਾ ਹੋ ਗਿਆ ਕਿ ਸਾਡੀ ਸੈਂਟਰਲ ਪੂਲ ਆਫ ਫੂਡ ਗ੍ਰੇਨ ਦੀ ਰਿਕੁਆਇਰਮੈਂਟ ਪੂਰੀ ਹੋਣ ਲੱਗੀ ਤਾਂ ਕੇਂਦਰ ਸਰਕਾਰ ਨੇ 1973 ਤੋਂ ਜਿਹੜੀ ਪੈਡੀ ਦੀ ਫਸਲ ਆ ਉਹ ਪੰਜਾਬ ਦੇ ਸਿਰ MSP ਦੇ ਥਰੂ ਮੜੀ ਤੇ ਜਿਹੜੀ ਗੱਲ ਹੁਣ ਹੈਗੀ ਵੰਨ ਸੁਵੰਨਤਾ ਦੀ ਜਦ ਤੱਕ ਕੇਂਦਰ ਸਰਕਾਰ MSP ਨੂੰ ਇਹ ਪੋਜ਼ਿਟਿਵਲੀ ਲੈਂਦਾ ਨਹੀਂ ਹੈਗਾ ਉਹਨੂੰ ਰੈਮੂਨਰੇਟਿਵ ਪ੍ਰਾਈਸਿਸ ਨਹੀਂ ਬਣਾਉਂਦਾ ਤੇ ਨਾਲ ਉਹਦੇ ਇਹ ਹੈ ਕਿ ਜਿਹੜੀਆਂ ਉਹਦੀਆਂ ਕੰਪੀਟਿੰਗ ਕ੍ਰੌਪਸ ਨੇ ਜਿਵੇਂ ਮੱਕੀ ਹੈ ਕਪਾਹ ਨਰਮ ਹੈ ਉਹਦੀਆਂ ਪ੍ਰਾਈਸਿਸ ਇੰਨੀਆਂ ਜ਼ਿਆਦਾ ਨਹੀਂ ਦਿੰਦਾ ਤੇ ਉਹਦੀ ਪ੍ਰੋਕਿਓਰਮੈਂਟ ਅਸ਼ੋਰ ਨਹੀਂ ਕਰਦਾ ਜਦ ਤੱਕ ਵੰਨ ਸੁਵੰਨਤਾ ਹੋਊਗੀ ਕਿਵੇਂ ਤੇ ਮੱਕੀ ਦੀ ਪ੍ਰਾਈਸ 1800 ਤੋਂ ਉੱਪਰ MSP ਫਿਕਸ ਕੀਤੀ ਹੈ 1000 ਤੋਂ ਘੱਟ ਖਰੀਦ ਰਹੇ ਨੇ ਇੱਕ ਜਿਹੜੀ ਗੱਲ ਕਹੀ ਗਈ ਸੀ ਕਿ ਸਾਨੂੰ ਇੰਟਰਨੈਸ਼ਨਲ ਮਾਰਕੀਟ 'ਚ ਪ੍ਰਾਈਸ ਘੱਟ ਹੈ ਇੰਟਰਨੈਸ਼ਨਲ ਮਾਰਕੀਟ ਦੇ ਮੈਂ ਬਹੁਤ ਘੱਟ ਅੰਕੜੇ ਦੱਸਦਾ ਭਾਰਤ 'ਚ ਅਸੀਂ ਇੱਕ ਕਿਸਾਨ ਨੂੰ $307 ਸਬਸਿਡੀ ਦਿੰਦੇ ਹਾਂ ਅਮਰੀਕਾ 'ਚ $68,000 ਤੋਂ ਉੱਪਰ ਹੈ ਤੇ OECD ਕੰਟਰੀ 'ਚ $25,000 ਦੇ ਨਜ਼ਦੀਕ ਹੈ ਸੋ ਉਹਦੀਆਂ ਪ੍ਰਾਈਸਿਸ ਨੂੰ ਸਾਡੇ ਨਾਲ ਕੰਪੇਅਰ ਕਰਨਾ ਬਿਲਕੁਲ ਗਲਤ ਹੈ ਤੇ ਇੱਕ ਹੋਰ ਅੰਕੜਾ ਜਿਹੜਾ ਸਾਨੂੰ ਭਾਰਤ ਬਾਰੇ ਲੈਣਾ ਚਾਹੀਦਾ ਹੈ ਕਿ ਉਹਨੂੰ ਕੰਸਿਡਰ ਕਰਨਾ ਚਾਹੀਦਾ ਇਮਾਨਦਾਰੀ ਨਾਲ ਉਹ ਇਹ ਹੈ ਕਿ PG ਸਾਡੀ 50% ਦੇ ਕਰੀਬ ਪਾਪੂਲੇਸ਼ਨ ਖੇਤੀਬਾੜੀ 'ਤੇ ਨਿਰਭਰ ਹੈ ਅਸੀਂ ਉਹਨੂੰ ਆਪਦੀ ਰਾਸ਼ਟਰੀ ਆਮਦਨ 'ਚੋਂ ਸਿਰਫ 14% ਦਿੰਦੇ ਹਾਂ ਜੇ 14% ਦੇ ਕੇ ਵੀ ਹਾਲੇ ਹੋਰ ਉਹਦਾ ਗਲ ਘੁੱਟਣਾ ਹੈ ਉਹਦੀ ਸੰਘੀ ਘੁੱਟਣੀ ਹੈ ਤਾਂ ਮੇਰੀ ਸਮਝ ਤੋਂ ਬਾਹਰ ਹੈ ਕਿ ਅਸੀਂ ਕਾਮਿਆਂ ਨੂੰ ਦਰਕਾਰ ਕੇ ਅਤੇ ਉਜਾੜ ਕੇ ਇੰਨੇ ਖਤਰੇ ਕਿਉਂ ਮੁੱਲ ਲੈਂਦੇ ਹਾਂ ਕਿੱਧਰ ਨੂੰ ਜਾਵਾਂਗੇ ਅਤੇ ਸਾਡੀ ਫੂਡ ਸਿਕਿਉਰਿਟੀ ਕਿਵੇਂ ਬਣੀ ਰਹੂਗੀ ਜੀ ਡਾਕਟਰ ਗਿਆਨ ਸਿੰਘ ਸੌਖੇ ਸ਼ਬਦਾਂ ਵਿੱਚ ਮੈਨੂੰ ਸਮਝਾ ਦਿਓ ਮੈਂ ਚਾਹੁੰਦਾ ਕਿ ਸਾਡੇ ਦਰਸ਼ਕ ਨੂੰ ਕੱਲੀ ਕੱਲੀ ਗੱਲ ਸਮਝ ਆਉਣੀ ਚਾਹੀਦੀ ਹੈ ਗੜਕਰੀ ਸਾਹਿਬ ਨੇ ਜਿਹੜੀ ਇੱਕ ਗੱਲ ਕਹੀ ਹੈ ਕਿ ਸਾਡੇ ਅਰਥਚਾਰੇ ਨਾਲ ਜਿਹੜਾ ਰਿਲੇਟ ਕਰਕੇ ਉਹਨਾਂ ਨੇ ਗੱਲ ਕੀਤੀ ਹੈਗੀ ਆ ਕਿ ਕਿਸਾਨੀ ਖੇਤੀ ਸੈਕਟਰ ਨੇ ਦੇਸ਼ ਦਾ ਅਰਥਚਾਰਾ ਵਿਗਾੜ ਦਿੱਤਾ ਮੈਨੂੰ ਤਾਂ ਇਹ ਲੱਗਦੀ ਹੈ ਜੀ ਜਿਹੜਾ ਦੇਸ਼ ਦਾ ਇੱਕ ਕੰਮ ਆਉਂਦਾ ਹੈ ਜੇ ਉਹ ਮਰ ਜਾਵੇ ਤਾਂ ਦੇਸ਼ ਨੂੰ ਉਹ ਘਾਟਾ ਪੈਂਦਾ ਜਿਹੜਾ ਕਦੇ ਨਹੀਂ ਪੂਰਾ ਹੁੰਦਾ ਇਹ ਮੈਂ ਨਹੀਂ ਕਹਿ ਰਿਹਾ ਇਹ 18ਵੀਂ ਸਦੀ ਦੇ ਅਖੀਰ ਤੇ 19ਵੀਂ ਸਦੀ ਦੇ ਸ਼ੁਰੂ 'ਚ ਸਾਨੂੰ ਲਿਖਤਾਂ ਮਿਲਦੀਆਂ ਨੇ ਇੱਕ ਬਹੁਤ ਗ੍ਰੇਟ ਇਨਸਾਨ ਹੋਇਆ ਦੁਨੀਆ ਜਿਹਦੇ ਨਾਲ ਸਿਸਮੋਂਡੀਆ ਉਹ ਕਹਿੰਦਾ ਹੈਗਾ ਤੇ ਕਿਸਾਨ ਕਿਸ ਤਰ੍ਹਾਂ ਵਿਗਾੜੂਗਾ ਉਹਦਾ ਦਿਨ ਰਾਤ
ਕੰਮ ਕਰਦਾ 24 ਘੰਟੇ ਔਨ ਕਾਲ ਹੁੰਦਾ 365 ਦਿਨ ਔਨ ਕਾਲ ਹੁੰਦਾ ਅੱਧੀ ਰਾਤ ਪ੍ਰੋਬਲਮ ਆਉਂਦੀ ਅੱਧੀ ਰਾਤ ਖੇਤਾਂ 'ਚ ਹੁੰਦਾ ਤੇ ਜਿਹੜਾ ਖੇਤ ਮਜ਼ਦੂਰ ਹੈ ਉਹ ਆਰਥਿਕ ਪੌੜੀ ਦਾ ਥੱਲੇ ਵਾਲਾ ਡੰਡਾ ਹੈ ਤੇ ਖੇ ਛੋਟਾ ਪਿੰਡੂ ਕਾਰੀਗਰ ਹੈ ਉਹ ਵੀ ਥੱਲੇ ਵਾਲਾ ਦੋਨੇ ਘੱਸਦੇ ਵੀ ਜ਼ਿਆਦਾ ਟੁੱਟਦੇ ਵੀ ਜ਼ਿਆਦਾ ਨੇ ਇਹ ਕਿਸ ਤਰ੍ਹਾਂ ਵਿਗਾੜਨਗੇ ਜੇ ਅੱਜ COVID-19 ਦੇ ਵਿੱਚ ਲੋਕਾਂ ਨੂੰ ਥੋੜ੍ਹੀ ਬਹੁਤੀ ਭੁੱਖਮਰੀ ਤੋਂ ਬਚਾਇਆ ਜਾ ਸਕਿਆ ਉਹ ਇਸੇ ਕਿਸਾਨੀ ਨੇ ਬਚਾਇਆ ਹੈਗਾ ਤੇ ਇਹ ਕਿਸਾਨੀ ਕਰਕੇ ਸਾਡੀ ਫੂਡ ਸਿਕਿਉਰਿਟੀ ਹੈਗੀ ਜਿਹੜੀ ਜਿਸ ਤਰ੍ਹਾਂ ਦੀ ਹੈਗੀ ਪੂਰੀ ਫੂਡ ਸਿਕਿਉਰਿਟੀ ਨਹੀਂ ਜਿਸ ਤਰ੍ਹਾਂ ਪਹਿਲਾਂ ਗੱਲ ਹੋਈ ਸੀ ਕਿ ਪਰਚੇਜਿੰਗ ਪਾਵਰ ਘੱਟ ਹੈ ਜੇ ਲੋਕਾਂ ਨੂੰ ਪੂਰੀ ਪਰਚੇਜਿੰਗ ਪਾਵਰ ਦੇ ਦਿੱਤੀ ਜਾਵੇ ਸਾਡੇ ਕੋਲ ਜਿਹੜੇ ਸਰਪਲਸ ਫੂਡ ਦੀਆਂ ਗੱਲਾਂ ਹੋ ਰਹੀਆਂ ਨੇ ਉਹ ਹੱਥ ਹੋਣੀਆਂ ਨੇ ਜਾਂ ਪੇਤਲੀਆਂ ਨੇ ਕੋਈ ਸਾਡੇ ਕੋਲ ਸਰਪਲਸ ਫੂਡ ਨਹੀਂ ਹੈਗਾ ਸਾਡੇ ਕੋਲ ਪਰਚੇਜਿੰਗ ਪਾਵਰ ਜਿਹੜੀ ਹੈਗੀ 1% ਤੇ 99% ਦਾ ਗੈਪ ਵੱਧਦਾ ਜਾ ਰਿਹਾ ਉਸ ਕਰਕੇ ਪ੍ਰੋਬਲਮ ਦਿਖਦੀ ਹੈਗੀ ਠੀਕ ਹੈ ਹਰਦੀਪ ਕਿੰਗਰਾ ਡਾਕਟਰ ਗਿਆਨ ਸਿੰਘ ਹਰਾ ਨੇ ਕਿਹਾ ਸੀ ਕਿ ਲੜੀ ਦਾ ਹਿੱਸਾ ਹੈ ਜਿਹੜਾ ਆਰਡੀਨੈਂਸ ਵਾਲੀ ਗੱਲ ਆਈ ਸੀ ਮੇਰਾ ਸਵਾਲ ਹੈ ਕਿੰਗਰਾ ਸਾਹਿਬ ਤੁਸੀਂ ਬੜੇ ਸਿਆਸਤਦਾਨਾਂ ਨਾਲ ਵੀ ਰਹੇ ਹੋ ਖੁਦ ਵੀ ਸਿਆਸਤਦਾਨ ਬਣ ਗਏ ਹੋ ਪ੍ਰਸ਼ਾਸਕੀ ਕੰਮ ਕਰਦੇ ਕਰਦੇ ਹਰਦੀਪ ਕਿੰਗਰਾ ਆਰਡੀਨੈਂਸ ਦਾ ਤੁਹਾਡੀ ਸਰਕਾਰ ਨੇ ਵਿਰੋਧ ਕੀਤਾ ਇਹ ਆਰਡੀਨੈਂਸ ਸਰ ਕਦੋਂ ਲਿਆਂਦੇ ਜਾਂਦੇ ਆ ਮੈਂ ਤਾਂ ਇੱਕ ਚੀਜ਼ ਇਹ ਸਮਝਣਾ ਚਾਹੁੰਦਾ ਬਹੁਤ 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 ਸੰਕਟ ਪੈਦਾ ਹੋ ਗਿਆ ਸੀਗਾ ਕਿ ਆਰਡੀਨੈਂਸ ਲਿਆਣੇ ਪੈ ਗਏ ਏਪੀ ਇੱਕ ਪੰਜਾਬੀ ਚ ਕਹਾਵਤ ਹੈ ਕਿ ਕੇਂਦਰ ਸਰਕਾਰ ਦਾ ਤਖਤੇ ਝੱਥ ਆਇਆ ਸੀ ਜਿਹੜਾ ਐਡੀ ਛੇਤੀ ਆਰਡੀਨੈਂਸ ਲਿਆਉਣ ਦੀ ਲੋੜ ਪੈ ਗਈ ਆਰਡੀਨੈਂਸ ਉਦੋਂ ਲਿਆਂਦੇ ਜਾਂਦੇ ਆ ਜਦੋਂ ਕਿਤੇ ਐਕਸੀਜੈਂਸੀ ਹੋਵੇ ਕੋਈ ਬਹੁਤ ਜ਼ਰੂਰਤ ਹੋਵੇ ਪਾਰਲੀਮੈਂਟ ਦਾ ਸੈਸ਼ਨ ਐਡੀ ਛੇਤੀ ਨਾ ਬੁਲਾਇਆ ਜਾ ਸਕਦਾ ਹੋਵੇ ਕਈ ਵਾਰੀ ਤਾਂ ਕਈ ਐਕਟ ਪਾਸ ਕਰਨ ਵਾਸਤੇ ਪਾਰਲੀਮੈਂਟ ਦੇ ਸਪੈਸ਼ਲ ਸੈਸ਼ਨ ਵੀ ਬੁਲਾ ਲਏ ਜਾਂਦੇ ਨੇ ਪਰ ਜੇ ਸੈਸ਼ਨ ਬੁਲਾਉਣ ਦੇ ਵਿੱਚ ਕੋਈ ਪ੍ਰੋਬਲਮ ਆ ਜੇ ਤਾਂ ਆਰਡੀਨੈਂਸ ਜਾਰੀ ਕਰਨਾ ਚਾਹੀਦਾ ਅੱਛਾ ਇੱਕ ਪਾਸੇ ਤਾਂ ਮਹਾਮਾਰੀ ਹੈ ਦੂਜੇ ਪਾਸੇ ਆਰਡੀਨੈਂਸ ਜਾਰੀ ਕਰੀ ਜਾਂਦੇ ਹੋ ਇੱਕ ਮੈਂ ਹੋਰ ਗੱਲ ਇੱਥੇ ਕੇਪੀ ਕਹੂੰਗਾ ਕਿ ਭਾਰਤ ਦੇ ਪ੍ਰਧਾਨ ਮੰਤਰੀ ਰੋਜ਼ ਟੈਲੀਵਿਜ਼ਨ ਤੇ ਕਹਿੰਦੇ ਆ ਆਤਮ ਨਿਰਭਰ ਹੋ ਜਾਓ ਆਤਮ ਨਿਰਭਰ ਹੋ ਜਾਓ ਮੇਕ ਇਨ ਇੰਡੀਆ ਤੇ ਕਣਕ ਯੂਕਰੇਨ ਤੋਂ ਮੰਗਾਉਣੀ ਹੈ ਇਹ ਸ਼ਰਮ ਦਾ ਘਾਟਾ ਹੈ ਹੋਰ ਕੋਈ ਗੱਲ ਨਹੀਂ ਹੈ ਹਰਦੀਪ ਕਿੰਗਰਾ ਇੱਕ ਗੱਲ ਤਾਂ ਤੁਸੀਂ ਵੀ ਗੋਲਮੋਲ ਕਰ ਗਏ ਹਰਦੀਪ ਕਿੰਗਰਾ ਇੱਕ ਮਿੰਟ ਸਵਾਲ ਵੀ ਲੈ ਲਓ ਸਰ ਸਰ ਸਵਾਲ ਵੀ ਲੈ ਲਓ ਵਿਰੋਧ ਕਰ ਲਿਓ ਰੱਜ ਗਏ ਸਰ ਕਰ ਲਿਓ ਵਿਰੋਧ ਇੱਕ ਸਵਾਲ ਤੁਸੀਂ ਵੀ ਗੋਲਮੋਲ ਕਰ ਗਏ ਹਰਦੀਪ ਕਿੰਗਰਾ ਤੁਸੀਂ ਮਿਸਟਰ ਗੜਕਰੀ ਦੇ ਬਿਆਨ ਦਾ ਨਾ ਸਵਾਗਤ ਕੀਤਾ ਨਾ ਨਿਖੇਧੀ ਕੀਤੀ ਤੁਸੀਂ ਤਾਂ ਇਹ ਕਹਿ ਰਹੇ ਹੋ ਕਿ ਉਹਨਾਂ ਦਾ ਮਹਿਕਮਾ ਨਹੀਂ ਹੈਗਾ ਇਹ ਕੀ ਮਤਲਬ ਹੋਇਆ ਮਹਿਕਮਾ ਨਹੀਂ ਹੈਗਾ ਕੇਂਦਰੀ ਮੰਤਰੀ ਹੈ ਸਰ ਉਹ ਕੇਂਦਰੀ ਮੰਤਰੀ ਬਿਲਕੁਲ ਬੇਤੁਕਾ ਹੈ ਕਿਸਾਨੀ ਨੂੰ ਮਾਰਨ ਵਾਲਾ ਬਿਆਨ ਹੈ ਦੇਖੋ ਮੈਂ ਤੁਹਾਨੂੰ ਇਹੀ ਦੱਸਿਆਗਾ ਵੀ ਇੱਕ ਪਾਸੇ ਤਾਂ ਕਹਿੰਦੇ ਹੋ ਕਿ ਮੇਕ ਇਨ ਇੰਡੀਆ ਤੇ ਇੱਕ ਪਾਸੇ ਕਹਿੰਦੇ ਹੋ ਕਣਕ ਯੂਕਰੇਨ 'ਚ ਸਸਤੀ ਹੈ ਤੇ ਫਿਰ ਤਾਂ ਚੀਨ ਦੇ ਵਿੱਚ ਸਾਰੀਆਂ ਐਲਈਡੀ ਲਾਈਟਾਂ ਸਸਤੀਆਂ ਚੀਨ ਦੇ ਵਿੱਚ ਪਟਾਕੇ ਸਸਤੇ ਹੈ ਚੀਨ ਦੇ ਵਿੱਚ ਹੋਰ ਚੀਜ਼ਾਂ ਸਸਤੀਆਂ ਉਹ ਇੱਥੇ ਮੇਕ ਇਨ ਇੰਡੀਆ ਕਿਉਂ ਬਣਾਉਣ ਨੂੰ ਫਿਰਦੇ ਹੋ ਉਹ ਵੀ ਚੀਨ ਤੋਂ ਲਿਆਓ ਉੱਥੇ ਕਿਉਂ ਤੁਸੀਂ ਕਹਿੰਦੇ ਹੋ ਮੇਕ ਇਨ ਇੰਡੀਆ ਉਹ ਭਾਈ ਜੇ ਮੇਕ ਇਨ ਇੰਡੀਆ ਦੀ ਤੁਸੀਂ ਪ੍ਰੋਪੇਗ ਕਰਦੇ ਹੋ ਤਾਂ ਸਪੋਰਟ ਕਰਦੇ ਹੋ ਤਾਂ ਪ੍ਰੋਡਿਊਸਡ ਇਨ ਇੰਡੀਆ ਦੀ ਵੀ ਸਪੋਰਟ ਕਰੋ ਠੀਕ ਹੈ ਸਰ ਠੀਕ ਹੈ ਇਹ ਵੈਲਿਡ ਵੈਲਿਡ ਪੁਆਇੰਟ ਹੈ ਸਰ ਤੁਹਾਡਾ ਵੈਲਿਡ ਪੁਆਇੰਟ ਹੈ ਹਰਦੀਪ ਕਿੰਗਰ ਵੈਲਿਡ ਪੁਆਇੰਟ ਹੈ ਵਿਨਰਜੀਤ ਗੋਲਡੀ ਜੀ ਜੀ ਠੀਕ ਹੈ ਵਿਨਰਜੀਤ ਗੋਲਡੀ ਜਿਹੜੇ ਆਰਡੀਨੈਂਸ ਆਏ ਸੀ ਜਿਹੜੀ ਸੋਧ ਹੋਈ ਠੀਕ ਹੈ ਕਿੰਗਰ ਸਾਹਿਬ ਓਕੇ ਆ ਜਿਹੜੇ ਆਰਡੀਨੈਂਸ ਆਏ ਸੀਗੇ ਸੋਧ ਹੋਈ ਸੀਗੀ ਜੀ ਮੇਰਾ ਸਵਾਲ ਇਹ ਹੈ ਗੋਲਡੀ ਜੀ ਹੁਣ ਤਾਂ ਸਵਾਲ ਇਹ ਉੱਠ ਖੜਾ ਹੋਇਆ ਕਿ ਜਿਹੜੇ ਸੰਘੀ ਢਾਂਚੇ ਜਿਹਦੇ ਤੁਸੀਂ ਬਹੁਤ ਹਤਾਸ਼ੀ ਹੋ ਸੰਘੀ ਢਾਂਚੇ ਨੂੰ ਤਿਲਾਂਜਲੀ ਦਿੱਤੀ ਜਾ ਰਹੀ ਹੈ ਅਕਾਲੀ ਦਲ ਨੂੰ ਹਜੇ ਵੀ ਇਹ ਨਹੀਂ ਲੱਗਦਾ ਕਿ ਸੰਘੀ ਢਾਂਚੇ ਨੂੰ ਉਹਦੇ ਨਾਲ ਕੋਈ ਫਰਕ ਪੈਂਦਾ ਜਿਹੜੀ ਓਪਨ ਮੰਡੀ ਦੀ ਗੱਲ ਕੀਤੀ ਗਈ ਹੈ ਰਾਜਾਂ ਦੇ ਅਧਿਕਾਰਾਂ ਦਾ ਉਹਦੇ ਵਿੱਚ ਜ਼ਿਕਰ ਹੈਗਾ ਨਹੀਂ ਲੱਗਦਾ ਹਜੇ ਵੀ ਅਕਾਲੀ ਦਲ ਨੂੰ ਮੈਂ ਕੇਪੀ ਜੀ ਇਹ ਬਿਲਕੁਲ ਮੈਂ ਤੁਹਾਡੀ ਗੱਲ ਤੇ ਵਾਜਬ ਹੈ ਕਿ ਅਸੀਂ ਹਮੇਸ਼ਾ ਹਤੈਸ਼ੀ ਰਹੇ ਹਾਂ ਕਿਸਾਨ ਹਤੈਸ਼ੀ ਰਹੇ ਹਾਂ ਅਸੀਂ ਪਰ ਇੱਥੋਂ ਇੱਕ ਗੱਲ ਤੁਹਾਡੀ ਗੱਲ ਦਾ ਜਵਾਬ ਦੇਣ ਤੋਂ ਪਹਿਲੇ ਗੱਲ ਜ਼ਰੂਰ ਸੁਣਿਓ ਕਿੰਗਰਾ ਸਾਹਿਬ ਨੇ ਵੀ ਕਿਹਾ ਕਿ ਤੁਸੀਂ ਇਹਨਾਂ ਨੂੰ ਪੁੱਛਿਆ ਕਿ ਜਿਹੜੇ ਆਰਡੀਨੈਂਸ ਦੀ ਗੱਲ ਕੀਤੀ ਹੈ 2017 'ਚ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਈ ਮਾਰਕੀਟਿੰਗ ਹੋਰ 5 ਆਰਡੀਨੈਂਸ ਪਾਸ ਕੀਤੇ ਸੀ ਤੁਸੀਂ ਉਹ ਕਢਾ ਕੇ ਦੇਖ ਲਿਓ ਪਹਿਲੀ ਗੱਲ ਉਦੋਂ ਬਾਅਦ ਜਿਹੜਾ ਇਹ ਬਿਆਨ ਮੈਂ ਬਾਰ ਬਾਰ ਕਹਿਣਾ ਅਸੀਂ ਦੇਖੋ ਜਿਹੜਾ ਆਰਡੀਨੈਂਸ ਆਇਆ ਹਲੇ ਵੀ ਉਹਨਾਂ ਨੇ ਕਿਹਾ ਕਿ ਪਾਰਲੀਮੈਂਟ ਦੇ ਵਿੱਚ ਐਕਟ ਬਣੂਗਾ ਪਾਰਲੀਮੈਂਟ ਪਾਸ ਹੋਊਗਾ ਗੋਲਡੀ ਜੀ ਗੋਲਡੀ ਜੀ ਇੱਕ ਚੀਜ਼ ਹੋਰ ਕਲੀਅਰ ਕਰ ਦਿਓ ਗੋਲਡੀ ਜੀ ਗੋਲਡੀ ਬਹੁਤ ਖੂਬਸੂਰਤ ਗੱਲ ਕਹੀ ਤੁਸੀਂ ਤੁਹਾਡੇ ਪਾਰਟੀ ਦਾ ਇਹ ਬਿਆਨ ਹੈ ਔਨ ਰਿਕਾਰਡ ਕਿ 2017 ਵਿੱਚ ਇਹਨਾਂ ਨੇ ਸਭ ਕੁਝ ਲਾਗੂ ਕਰਤਾ ਸੀਗਾ ਇਹਦਾ ਮਤਲਬ ਤੁਸੀਂ ਦੋਨੋਂ ਕਿਸਾਨ ਵਿਰੋਧੀ ਹੋ ਨਹੀਂ ਦੋਨੋਂ ਧਿਰਾਂ ਕਿਸਾਨ ਵਿਰੋਧੀ ਹੋ ਗੋਲਡੀ ਫਿਰ ਉਹਨਾਂ ਨਾਲ ਖੜ ਜਾਓ ਨਾ ਫਿਰ ਤੁਸੀਂ ਕਿਉਂ ਨਹੀਂ ਖੜਦੇ ਨਾਲ ਤੁਸੀਂ ਸਿਰਫ ਵਿਰੋਧ ਕਰਨ ਲਈ ਵਿਰੋਧ ਕਿਉਂ ਜਿਤਾ ਰਹੇ ਹੋ ਨਾਲ ਖੜੋ ਵੀ ਸੰਘੀ ਢਾਂਚੇ ਦੇ ਵੀ ਵਿਰੋਧੀ ਹੋ ਤੁਸੀਂ ਵਿਰੋਧੀ ਹੋ ਅਸੀਂ ਇੱਕ ਚੀਜ਼ ਕਹਿੰਦੇ ਹਾਂ ਮੈਂ ਬਹੁਤ ਸਾਲਾਂ ਤੋਂ ਜਿਸ ਦਿਨ ਦਾ ਮੈਂ ਜੰਮਿਆ ਉਸ ਦਿਨ ਤੋਂ ਕਿਸਾਨ ਪਿੰਡਾਂ 'ਚ ਰਿਹਾ ਇੱਕ ਗੱਲ ਸੁਣਦਾ ਹੋਣਾ ਕਿ ਕਿਸਾਨੀ ਜਿਹੜਾ ਹੈ ਉਹ ਲਾਹੇਵੰਦ ਧੰਦਾ ਨਹੀਂ ਹੈ ਅਸੀਂ ਇਹ ਚਾਹੁੰਦੇ ਹਾਂ ਕਿ ਕਿਸਾਨੀ ਨੂੰ ਲਾਹੇਵੰਦ ਧੰਦਾ ਕਿਵੇਂ ਬਣਾਇਆ ਜਾਵੇ ਇਹਦੇ ਵਾਸਤੇ ਜੋ ਕੋਈ ਰਿਫਾਰਮ ਕਰਨਾ ਪੈਂਦਾ ਤਾਂ ਉਹ ਜ਼ਰੂਰ ਕੀਤਾ ਜਾਵੇ ਅੱਜ ਸਰ ਗੋਲਡੀ ਜੀ ਮੇਰਾ ਸਵਾਲ ਫਿਰ ਤੁਸੀਂ ਗੋਲ ਕਰਕੇ ਨਾ ਮੈਂ ਆਪਦਾ ਸਵਾਲ ਨਹੀਂ ਗੋਲ ਹੁੰਦਾ ਨਾ ਤੁਸੀਂ ਕਹਿ ਦਿਓ ਮੈਂ ਜਵਾਬ ਨਹੀਂ ਦੇਣਾ ਖੁੱਲੀ ਮੰਡੀ ਦਾ ਕਨਸੈਪਟ ਆਉਂਦਿਆਂ ਇੱਕ ਮਿੰਟ ਗੋਲਡੀ ਜੀ ਖੁੱਲੀ ਮੰਡੀ ਦਾ ਕਨਸੈਪਟ ਆਉਂਦਿਆਂ ਕਿ ਸੰਘੀ ਢਾਂਚੇ ਨੂੰ ਖੋਰਾ ਲੱਗਦਾ ਕਿ ਨਹੀਂ ਲੱਗਦਾ ਬਸ ਮੈਂ ਤਾਂ ਅਕਾਲੀ ਦਲ ਦੀ ਸਟੇਟਮੈਂਟ ਜਾਣੀ ਹੈ ਨਹੀਂ ਲੱਗਦਾ ਨਹੀਂ ਲੱਗਦਾ
नहीं लगता। डॉक्टर ज्ञान सिंह ठीक है ठीक है फसल बेचे ठीक है डॉक्टर ज्ञान सिंह डॉक्टर ज्ञान सिंह खुली मंडी होने खुली मंडी होने संघी ढांचे में कोई खोरा नहीं लगता तुहाडे वर्गे अर्थशास्त्री तुहाडे वर्गे जिहड़े खेतीबाड़ी माहर है वह एवं क्यों रौला पाई जाते फिर जो इन्होंने तिरों लगता ही नहीं संघी ढांचे को खोरा लगता केपी जी एक बेनती है मेरी बच्चे गल पूरा नहीं किया मैं MSP बंद करने के नहीं कहा खुली मंडी मतलब है कि अपनी फसल किसी भी एरिए जाके बेच सकते ठीक है सर गोल्ड जी समझ आ गया सर मैं आ गया मिनीम सपोर्ट प्राइस बंद होगा वो गल उत्थे अकाली दल पुरजोर विरोध करता है। हाँ जी हाँ जी डॉक्टर ज्ञान सिंह केपी जी गल मैनू पूछी है ए, पहली गल तो संघी ढांचे की संघी घुटन च अकाली दल भी उन्ना जिम्मेवार है जिन्ना NDA के बाकी पार्टनर ने क्योंकि इन्हों ऑर्डीनेंस इस तरह लियाण की कोई भी तुकन सी कोई अर्जेंसी नहीं सी ते जेड़ा बाकी गल हैगी कि इहदे नाल किसानी किधर नूं जाऊ दूजा किधर नूं होगा ਉਹ ਤਾਂ ਸ਼ਰਿਆਮ ਦਿਖਦਾ ਜਿਸ ਤਰ੍ਹਾਂ ਇਹ ਅਕਾਲੀ ਦਲ ਦੇ ਬੁਲਾਰੇ ਕਹਿ ਰਹੇ ਨੇ ਕਿ ਕਿਸਾਨਾਂ ਦੀ ਆਮਦਨ ਵਧਾਉਣ ਲਈ ਉਹਨਾਂ ਨੂੰ ਮਾਰਕੀਟ ਤੱਕ ਪਹੁੰਚ ਵਧਾਉਣ ਲਈ 85% ਤੋਂ ਵੱਧ ਕਿਸਾਨ ਜਿਹੜੇ ਭਾਰਤ ਦੇ ਹੈਗੇ ਉਹ ਤਾਂ 5 ਏਕੜ ਤੋਂ ਘੱਟ ਵਾਲੇ ਨੇ ਇਹ ਉਹਨਾਂ ਕੋਲ ਤਾਂ ਜਿਹੜੀ ਨੇੜੇ ਦੀ ਮੰਡੀ ਹੁੰਦੀ ਹੈ ਉੱਥੇ ਲਿਆਉਣ ਲਈ ਵੀ ਟਰੈਕਟਰ ਟਰਾਲੀ ਕਿਰਾਏ 'ਤੇ ਲੈਣਾ ਪੈਂਦਾ ਜਾਂ ਕਿਸੇ ਦਾ ਮੰਗਣਾ ਪੈਂਦਾ ਅਤੇ ਦੂਜੀਆਂ ਮੰਡੀਆਂ 'ਚ ਉਹ ਕਿੱਥੋਂ ਲੈ ਜਾਣਗੇ ਸਾਡੇ ਕੋਲ ਕਿਸਾਨ ਇਹੋ ਜਿਹੇ ਵੀ ਹੈਗੇ ਜਿਹੜੇ ਪਹਿਲਾਂ ਵੇਚ ਦਿੰਦੇ ਨੇ ਥੋੜ੍ਹਾ ਥੋੜ੍ਹਾ ਕਰਕੇ ਖਾਂਦੇ ਨੇ ਜੇ ਬੇਲਗਾਮ ਮੰਡੀ ਪ੍ਰਾਈਵੇਟ ਮੰਡੀਆਂ ਨੂੰ ਦੇਤਾ ਤਾਂ ਜਿਹੜਾ ਉਹ ਬਾਅਦ 'ਚ ਲੈਂਦੇ ਨੇ ਉਹ ਕਿੱਥੋਂ ਲੈਣਗੇ ਇਸ ਲਈ ਇਹਦੇ ਵਿੱਚ ਜਿਹੜਾ ਹੈਗਾ ਇਹ ਨਾ ਕਿਸਾਨਾਂ ਦਾ ਫਾਇਦਾ ਨਾ ਸੰਘੀ ਢਾਂਚੇ ਦਾ ਫਾਇਦਾ ਸਗੋਂ ਦੀ ਦੁਰਦਸ਼ਾ ਹੋਣ ਵੱਲ ਨੂੰ ਅਸੀਂ ਵੱਧ ਰਹੇ ਹੈਗੇ ਕਾਰਪੋਰੇਟ ਸੈਕਟਰ ਵੱਲ ਜਾ ਰਹੇ ਹਾਂ ਬਿਲਕੁਲ ਕਾਰਪੋਰੇਟ ਫਾਰਮਿੰਗ ਲਈ ਹੀ ਜਿਹੜਾ ਹੈਗਾ ਬੜਾ ਸੌਖਾ ਰਾਹ ਪੱਧਰ ਕਰ ਰਹੇ ਹੈਗੇ ਫਿਰ ਜਿਹੜਾ ਕਿਸਾਨਾਂ ਦੇ ਹੱਕ 'ਚ ਨਹੀਂ ਹੋਊਗਾ ਦੇਸ਼ ਦੇ ਹੱਕ 'ਚ ਨਹੀਂ ਹੋਊਗਾ ਕਦੇ ਵੀ ਠੀਕ ਹੈ एक छोटा होर ब्रेक लूँगा कंट्रैक्ट फार्मिंग कारपोरेट फार्मिंग उन्दे वाल जा रहे हैं कारपोरेट घराणियों नूं फायदा दिता जा रहा है यह सवाल डिबेट में आ गया ब्रेक तो वापस आके इस सवाल पूछांगे जरूर MSP ते सियासी महाभारत क्यों होया नितिन गडकरी असल में कहना की चाहते थे नितिन गडकरी के बयान नूं उन्हां बिटवीन द लाइन समझना पवेगा जे बिटवीन द लाइनस असी नहीं समझते फिर सानूं समझ नहीं आएगा कि गडकरी साहब ने गुंजल खोली जां गुंजल दे विच इक होर गंढ पाती ब्रेक तो वापस आ रहे ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਇਸ ਡਿਬੇਟ ਵਿੱਚ ਘੱਟੋ ਘੱਟ ਸਮਰਥਨ ਮੁੱਲ 'ਤੇ ਕੇਂਦਰੀ ਮੰਤਰੀ ਗਡਕਰੀ ਦੇ ਬਿਆਨ ਨੇ ਕਿਹੜੀ ਗੁੰਝਲ ਖੋਲ ਦਿੱਤੀ ਹੈ ਵਿਨੋਜੀਤ ਗੋਲਡੀ ਜਿਹੜੀ ਗੱਲ ਤੁਸੀਂ ਕਹਿ ਰਹੇ ਸੀ ਕਿ ਉਹਨਾਂ ਨੇ ਕਿਸ ਸੰਦਰਭ ਵਿੱਚ ਕਹੀ ਹੈ ਸਾਨੂੰ ਇਹ ਸਮਝਣਾ ਪਵੇਗਾ ਮੈਂ ਤੁਹਾਡੀ ਗੱਲ ਨਾਲ ਇਤਫਾਕ ਰੱਖਦਾ ਗੋਲਡੀ ਜੀ ਸਾਨੂੰ ਸਮਝਣਾ ਪਵੇਗਾ ਉਸ ਸੰਦਰਭ ਵਿੱਚ ਜੇ ਸਮਝਿਆ ਜਾਵੇ ਤਾਂ ਕੀ ਉਹ MSME ਸੈਕਟਰ ਨੂੰ ਇਹ ਦੱਸਣ ਲਈ ਜਾਂ ਖੁਸ਼ ਕਰਨ ਦੇ ਲਈ ਜਾਂ ਭਰੋਸਾ ਦੇਣ ਦੇ ਲਈ ਇਹ ਗੱਲਾਂ ਕਰ ਰਹੇ ਸੀ ਉਹਨਾਂ ਨੂੰ ਖੁਸ਼ ਕਰਦੇ ਕਰਦੇ ਉਹਨਾਂ ਨੂੰ ਭਰੋਸਾ ਦਿੰਦੇ ਦਿੰਦੇ ਉਹਨਾਂ ਨੂੰ ਸਮਝ ਨਹੀਂ ਆਇਆ ਕਿ ਉਹ ਖੇਤੀਬਾੜੀ ਸੈਕਟਰ ਨੂੰ ਨਾਰਾਜ਼ ਕਰ ਗਏ ਇਦਾਂ ਹੋਇਆ ਗੋਲਡੀ ਜੀ KP ਜੀ ਮੈਂ ਪੂਰੀ ਉਹ ਪੂਰਾ ਵੈਬਨੀਅਰ ਸੀ ਉਹ ਮੈਂ ਉਹ ਸੁਣਿਆ ਉਹਦੇ ਤੇ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਇਹ ਇੱਕ ਪਾਰਟ ਸੀ ਉਸ ਚੀਜ਼ ਦਾ ਜਿਹਦੇ ਉਹਨੂੰ ਸਵਾਲ ਜਿਹੜਾ ਕੀਤਾ ਗਿਆ ਉਹ ਸਵਾਲ ਤੇ ਉਹਨਾਂ ਨੇ ਜਵਾਬ ਦਿੱਤੇ ਨੇ ਅੱਗੇ ਜਿਹੜੀ ਉਹ ਇੱਕ ਕੁਐਸਚਨ ਬਣੇ ਹੋਏ ਸੀ ਉਹਨਾਂ ਨੇ ਰੋਡਸ ਤੇ ਵੀ ਗੱਲ ਕੀਤੀ ਉਹਨਾਂ ਇੰਡਸਟਰੀ ਰਿਫਾਰਮਸ ਤੇ ਵੀ ਗੱਲ ਕੀਤੀ ਉਹਨਾਂ ਨੇ ਖੇਤੀਬਾੜੀ ਤੇ ਵੀ ਕੀਤੀ ਕਿਉਂਕਿ ਮੈਂ ਇੱਥੇ ਗੱਲ ਸਮਝਣੀ ਸਾਨੂੰ ਪਊਗੀ ਕਿ ਦੇਸ਼ ਦਾ ਆਪਾਂ ਸਭ ਨੂੰ ਪਤਾ ਹੈ ਜਿਹੜੀ ਸਾਡੇ ਦੇਸ਼ ਦੀ ਇਕਾਨਮੀ ਹੈ ਉਹ ਐਗਰੀਕਲਚਰ ਬੇਸਡ ਹੈ ਕਦੇ ਵੀ ਇੰਡਸਟਰੀ ਬੇਸਡ ਇਕਾਨਮੀ ਸਾਡੀ ਨਹੀਂ ਹੋਈ ਪਰ ਸਾਨੂੰ ਜੇ ਕਿਸਾਨੀ ਦੇ ਨਾਲ ਨਾਲ ਸਾਡੇ ਦੇਸ਼ ਦੀ ਇਕਾਨਮੀ ਨੂੰ ਜਿੱਥੇ ਅਸੀਂ ਕਿਸਾਨੀ ਨੂੰ ਪ੍ਰਫੁੱਲਿਤ ਕਰਨਾ ਹੈ ਉੱਥੇ ਇੰਡਸਟਰੀ ਨੂੰ ਵੀ ਪ੍ਰਫੁੱਲਿਤ ਕਰਨਾ ਹੈ ਦੋਨਾਂ ਦਾ ਮੇਲ ਬਣਾ ਕੇ ਤਾਂ ਕਿ ਅਸੀਂ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਦੇਸ਼ ਨੂੰ ਹੋਰ ਤਰੱਕੀ ਵੱਲ ਲੈ ਕੇ ਜਾਈਏ ਇੱਥੇ ਹਰ ਵਾਰ ਇੱਕ ਗੱਲ ਮੈਂ ਇੱਥੇ ਕਰੀ ਇੱਕ ਪਾਰਟ ਇੱਕ ਛੋਟਾ ਜਿਹਾ ਹਿੱਸਾ ਉਹਨਾਂ ਨੇ ਗੱਲ ਕੀਤੀ ਹੈ ਇਹਦੇ 'ਚ ਉਹਨਾਂ ਨੇ ਇਹ ਕਿਹਾ ਕਿ ਅਸੀਂ ਡਾਇਵਰਸੀਫਾਈ ਕਰਨਾ ਚਾਹੀਦਾ ਸਾਨੂੰ ਹੋਰ ਫਸਲਾਂ ਜਿਹੜੀਆਂ ਨੇ ਜਿਵੇਂ ਸਰਦਾਰ ਗਿਆਨ ਸਿੰਘ ਹੋਰਾਂ ਨੇ ਕਿਹਾ ਮੱਕੀ ਦੀ ਗੱਲ ਕੀਤੀ ਕਪਾਹ ਦੀ ਗੱਲ ਕੀਤੀ ਬਿਲਕੁਲ ਸਹੀ ਗੱਲ ਹੈ ਸੈਂਟਰ ਸਰਕਾਰ ਨੂੰ ਅਸੀਂ ਵੀ ਇਹ ਕਹਿੰਦੇ ਹਾਂ ਸਾਰਿਆਂ ਦਾ ਸਾਡਾ ਫਰਜ਼ ਬਣਦਾ ਇਨਸਟੈਡ ਆਫ ਇਹ ਕਿ ਅਸੀਂ ਇਹ ਕਹੀਏ ਕਿ ਸਾਨੂੰ ਜਿਹੜੀਆਂ ਬਾਕੀ ਫਸਲਾਂ ਨੇ ਉਹਨਾਂ ਦੇ ਸਮਰਥਨ ਮੁੱਲ ਵੀ ਚੰਗੇ ਮਿਲੇ ਜਾਂ ਉਹਨਾਂ ਦਾ ਰੇਟ ਵੀ ਚੰਗਾ ਮਿਲੇ ਇਸ ਗੱਲ ਤੇ ਲੜਾਈ ਅਸੀਂ ਲੜੀਏ ਤਾਂ ਕਿ ਸਾਡਾ ਕਿਸਾਨ ਇਹਨਾਂ ਨੇ ਕਿਹਾ 5 ਏਕੜ ਤੋਂ ਘੱਟ ਹੈ ਅਨਡਾਊਟਡਲੀ ਘੱਟ ਹੈ ਛੋਟੇ ਕਿਸਾਨ ਲਈ ਅੱਜ ਸਬਜ਼ੀਆਂ ਨੇ ਮੈਂ ਇੱਥੇ ਫਿਰ ਐਗਜ਼ਾਮਪਲ ਤੁਹਾਡੇ ਟੀਵੀ ਤੇ ਦਿੰਦਾ ਹੁਣਾ ਕਿ ਮੇਰੇ ਸ਼ਹਿਰ ਸੁਨਾਮ 'ਚ ਕੰਬੋਜ ਭਾਈਚਾਰਾ ਹੈ ਜਿਹੜਾ 1 ਮਹੀਨੇ ਦੀ 50,000 ਦੀ ਸਬਜ਼ੀ ਜਿਹੜੀ ਹੈ 1 ਕਿਲੋ 'ਚ ਵੇਚਦਾ ਹੈ ਅੱਜ ਵੀ ਕਮਾਉਂਦਾ ਜੀ ਸਾਡੇ ਸ਼ਹਿਰ 'ਚ ਵੇਚਦੇ ਨੇ ਮੈਂ ਸਰਦਾਰ ਗਿਆਨ ਸਿੰਘ ਜੀ ਮੈਂ ਸੁਨਾਮ ਦਾ ਰਹਿਣ ਵਾਲਾ ਮੇਰੇ ਸ਼ਹਿਰ 'ਚ ਅੱਜ ਕਮੋਹ ਭਾਈਚਾਰੇ ਦੇ ਘੱਟੋ ਘੱਟ 20 ਪਰਿਵਾਰ ਹੈ ਤੁਹਾਡੀ ਗੱਲ ਠੀਕ ਹੈ ਗੋਲਡੀ ਜੀ ਗੋਲਡੀ ਤੁਹਾਡੀ ਗੱਲ ਠੀਕ ਹੈ ਜਿਹੜੀ ਧਰਤੀ ਤੋਂ ਤੁਸੀਂ ਆਉਂਦੇ ਹੋ ਸਰ ਉੱਥੋਂ ਤਾਂ ਇਨਸਾਫ ਦੀ ਆਵਾਜ਼ ਆਉਂਦੀ ਹੈ ਤੇ ਮੈਂ ਸਵਾਲ ਤੁਹਾਨੂੰ ਇਹ ਕਰ ਰਿਹਾ ਸੀ ਸਰ ਵੀ ਗਡਕਰੀ ਸਾਹਿਬ ਦੇ ਇਸ ਬਿਆਨ ਨੂੰ ਹਲਕੇ ਵਿੱਚ ਜੇ ਅਕਾਲੀ ਦਲ ਲੈ ਰਿਹਾ ਇਹਦਾ ਮਤਲਬ ਸਾਨੂੰ ਇਹ ਡਿਬੇਟ ਨਹੀਂ ਕਰਨੀ ਚਾਹੀਦੀ ਇਸ ਕਰਕੇ ਅਕਾਲੀ ਦਲ ਦਾ ਹਜੇ ਤੱਕ ਕੋਈ ਪ੍ਰੈਸ ਰਿਲੀਜ਼ ਨਹੀਂ ਆਈ ਤੁਸੀਂ ਗੰਨਾ ਕਾਸ਼ਤਕਾਰਾਂ ਦਾ ਜਿਹੜਾ ਬਕਾਇਆ ਹੁੰਦਾ ਤਾਂ ਪ੍ਰੈਸ ਰਿਲੀਜ਼ ਭੇਜਤੀ ਹੈ ਮੇਰੇ ਕੋਲ ਪਈ ਹੈ ਸਰ ਇਸ ਬਾਰੇ ਤੁਸੀਂ ਇੱਕ ਵੀ ਸ਼ਬਦ ਬੋਲਣ ਨੂੰ ਤਿਆਰ ਨਹੀਂ ਤੁਹਾਡੇ ਪਾਰਟੀ ਵੱਲੋਂ ਜਿਹੜਾ ਬਿਆਨ ਆਇਆ ਸਾਡੇ ਕੋਲ ਉਹ ਆਇਆ ਕਿ ਇਹ ਉਹਨਾਂ ਦਾ ਨਿੱਜੀ ਬਿਆਨ ਹੈ ਗਡਕਰੀ ਸਾਹਿਬ ਦਾ ਨਿੱਜੀ ਬਿਆਨ ਹੈ ਬਿਲਕੁਲ
ਉੱਥੇ ਵੈਬਨੀਅਰ ਚ ਆਬਵੀਅਸਲੀ ਜੀ ਜਦੋਂ ਤੁਸੀਂ ਕੋਈ ਮੈਨੂੰ ਕੋਈ ਤੁਸੀਂ ਅੱਜ ਸਵਾਲ ਕਰ ਰਹੇ ਹੋ ਆਪਾਂ ਡਿਬੇਟ ਕਰ ਰਹੇ ਹਾਂ ਮੈਂ ਇੱਕ ਪਾਰਟੀ ਨੂੰ ਪ੍ਰੈਜ਼ੈਂਟ ਕਰ ਰਿਹਾ ਉੱਥੇ ਗਡਕਰੀ ਸਾਹਿਬ ਇੱਕ ਮਿਨਿਸਟਰ ਨੇ ਉਹਨਾਂ ਨੂੰ ਜਦੋਂ ਸਵਾਲ ਪੁੱਛਿਆ ਜਾਂਦਾ ਹੈ ਉਹਨਾਂ ਨੂੰ ਉਹਦਾ ਜਵਾਬ ਦਿੱਤਾ ਕਿ ਮੇਰੀ ਇੰਡਸਟਰੀ ਰਿਫਾਰਮ ਕਿਵੇਂ ਹੋ ਸਕਦਾ ਚਲੋ ਉੱਥੇ ਨਿਤਿਨ ਗਡਕਰੀ ਗਏ ਸੀ ਜਾਂ ਕੇਂਦਰੀ ਮੰਤਰੀ ਨਿਤਿਨ ਗਡਕਰੀ ਉੱਥੇ ਪਾਰਟਿਸਪੇਟ ਕਰ ਰਹੇ ਸੀ ਡੈਫੀਨੇਟਲੀ ਕੇਂਦਰੀ ਮੰਤਰੀ ਗਏ ਜੀ ਤੇ ਨਾਲ ਉਹਨਾਂ ਜਿਹੜਾ ਫਿਰ ਉਹਨਾਂ ਦਾ ਬਿਆਨ ਨਹੀਂ ਹੋ ਸਕਦਾ ਗੋਲਡੀ ਸਾਹਿਬ ਮੈਂ ਸਹਿਮਤ ਨਹੀਂ ਤੁਹਾਡੇ ਨਾਲ ਕਿੰਗਰਾ ਸਾਹਿਬ ਕਿੰਗਰਾ ਸਾਹਿਬ ਸਵਾਲ ਇਹ ਹੈਗਾ ਕਿ ਜਿਹੜਾ ਤੁਹਾਡੇ 'ਤੇ ਸਵਾਲ ਉੱਠਿਆ ਕਿ 2017 ਵਿੱਚ ਤੁਸੀਂ ਵੀ ਇਹੀ ਪੋਲਿਸੀਸ ਲਾਗੂ ਕਰਨ ਵੱਲ ਅੱਗੇ ਵੱਧ ਗਏ ਸੀਗੇ ਮੋਹਰ ਇਹਨਾਂ ਨੇ ਲਾਤੀ ਅਤੇ ਹੁਣ ਰੋਲਾ ਤੁਸੀਂ ਪਾ ਰਹੇ ਹੋ ਤੁਹਾਡੇ ਬਾਰੇ ਕਿਹਾ ਜਾ ਰਿਹਾ ਕਿ ਹੁਣ ਮਗਰਮੱਛ ਦੇ ਹੰਝੂ ਤੁਸੀਂ ਵਹਾ ਰਹੇ ਹੋ ਕਿੰਗਰਾ ਸਾਹਿਬ ਜੀ ਬਿਲਕੁਲ ਗਲਤ ਹੈ ਸਾਨੂੰ ਯਾਦ ਆਉਣਾ ਕੇ ਪੀ ਸਿੰਘ ਥੋੜ੍ਹੇ ਦਿਨ ਪਹਿਲਾਂ ਅਮਰੀਕਾ ਨੇ ਬਿਆਨ ਲਾਇਆ ਸੀ ਸਾਲ ਕੁ ਪਹਿਲਾਂ ਕਿ ਭਾਰਤ ਦਾ ਜਿਹੜਾ ਐਮ ਐਸ ਪੀ ਹੈ ਉਹ ਬਹੁਤ ਜ਼ਿਆਦਾ ਹੈ ਪਹਿਲੀ ਗੱਲ ਤਾਂ ਅਮਰੀਕਾ ਨੂੰ ਅਧਿਕਾਰ ਕੀ ਹੈ ਸਾਡੇ ਐਮ ਐਸ ਪੀ ਦੇ ਉੱਤੇ ਟਿੱਪਣੀ ਕਰਨ ਦਾ ਜੇ ਅਸੀਂ ਕਹੀਏ ਕਿ ਅਮਰੀਕਾ ਦੇ ਵਿੱਚ ਸਬਸਿਡੀ ਜਿਹੜੀ ਹੈ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ 29,000 ਡਾਲਰ ਹੈ ਸਾਡੇ ਸਬਸਿਡੀ ਜਿਹੜੀ ਹੈ 500 ਡਾਲਰ 59,000 ਹੈ 59,000 ਯੂ ਸਕ੍ਰੈਚ ਮਾਈ ਬੈਕ ਆਈ ਵਿਲ ਸਕ੍ਰੈਚ ਯੂਅਰ ਬੈਕ ਮੋਦੀ ਸਾਹਿਬ ਟਰੰਪ ਦੀ ਢੂਈ ਖੁਰਕਦੇ ਆ ਤੇ ਟਰੰਪ ਸਾਹਿਬ ਮੋਦੀ ਦੀ ਢੂਈ ਖੁਰਕਣ ਦੀ ਕੋਸ਼ਿਸ਼ ਕਰਦੇ ਆ ਇਹ ਢੂਈਆਂ ਖੁਰਕਣ ਦੇ ਸਿਲਸਿਲੇ ਦੇ ਵਿੱਚ ਮੁਲਕ ਦਾ ਉਜਾੜਾ ਹੋ ਰਿਹਾ ਹੈ ਕਿਸਾਨੀ ਦਾ ਉਜਾੜਾ ਹੋ ਰਿਹਾ ਹੈ ਇਸ ਗੱਲ ਨੂੰ ਸਮਝਣ ਦੀ ਸਾਨੂੰ ਬਹੁਤ ਲੋੜ ਹੈ ਕਿਉਂਕਿ ਐਡੀ ਕੋਈ ਆਫਤ ਦੇ ਵਿੱਚ ਕਿਸਾਨ ਤਾਂ ਆਫਤ ਦੇ ਵਿੱਚ ਹੈ ਵੀ ਝੋਨਾ ਕਿਵੇਂ ਲਾਇਆ ਜਾਵੇ ਕਣਕ ਕਿਵੇਂ ਸੰਭਾਲੀ ਜਾਵੇ ਤੇ ਤੁਸੀਂ ਆਰਡੀਨੈਂਸ ਕਿੰਗਰਾ ਸਾਹਿਬ ਠੀਕ ਹੈ ਤੁਹਾਡੀ ਗੱਲ ਮੰਨ ਲਈ ਕਿੰਗਰਾ ਸਾਹਿਬ ਜਿਹੜੇ ਕਿਸਾਨਾਂ ਨੇ ਕਹਿਤਾ ਸਰ ਬਾਹਰੋਂ ਡਿਕਟੇਸ਼ਨ ਹੋ ਕਿੰਗਰਾ ਸਾਹਿਬ ਠੀਕ ਹੈ ਡਿਕਟੇਸ਼ਨ ਹੋ ਰਹੀ ਹੈ ਇਹਦੇ ਉੱਤੇ ਵਿਚਾਰ ਕਰਨ ਦੀ ਲੋੜ ਹੈ ਅਕਾਲੀ ਦਲ ਜਿਹੜਾ ਕਹਿੰਦਾ ਸੀ ਅਸੀਂ ਸੰਘੀ ਢਾਂਚੇ ਦੇ ਬਿਲਕੁਲ ਹੱਕ 'ਚ ਆ ਸਾਰੀ ਉਮਰ ਐਜੀਟੇਸ਼ਨ ਕੀਤੀ ਹੈ ਅਕਾਲੀ ਦਲ ਨੇ ਜਿਸ ਦਿਨ ਭਾਈਵਾਲ ਬਣ ਗਏ ਇਹ ਉਹਦੇ ਸੰਘੀ ਢਾਂਚਾ ਭੁੱਲ ਗਿਆ ਇਹਨਾਂ ਸਰ ਸੰਘੀ ਢਾਂਚੇ ਸੰਘੀ ਤਾਂ ਤੁਸੀਂ ਕੁੱਟੀ ਆ ਸਭ ਤੋਂ ਪਹਿਲਾਂ ਇਹ ਤਾਂ ਸਰ ਹੁਣ ਭੁੱਲ ਅਧਿਕਾਰ ਵੀ ਭੁੱਲ ਗਏ ਕਿੰਗਰਾ ਸਾਹਿਬ ਇਹ ਤਾਂ ਹੁਣ ਭੁੱਲਦੇ ਸ਼ੰਭੂ ਬੜਾ ਟੱਪਦੇ ਆ ਤੁਸੀਂ ਤਾਂ ਸੰਘੀ ਢਾਂਚੇ ਦੀ ਹਮੇਸ਼ਾ ਸੰਘੀ ਕੁੱਟੀ ਆ ਆਪਦੀ ਪਾਰਟੀ ਦੇ ਕਾਰਜਕਾਲ ਵੀ ਯਾਦ ਕਰੋ ਨਾ ਸਰ ਤੁਸੀਂ ਇਹ ਤਾਂ ਹੁਣ ਭੁੱਲਦੇ ਆ ਨਾ ਇਹ ਤਾਂ ਸ਼ੰਭੂ ਬਾਰਡਰ ਇਹ ਤਾਂ ਸ਼ੰਭੂ ਬਾਰਡਰ ਟੱਪਦੇ ਹੁਣ ਭੁੱਲਦੇ ਆ ਅੱਜ ਕੀ ਗੱਲ ਹੋ ਗਈ ਅੱਜ ਕਿਉਂ ਨਹੀਂ ਸੰਘੀ ਢਾਂਚੇ ਦੀ ਗੱਲ ਕਰ ਰਹੇ ਸਰ ਕਿਉਂ ਨਹੀਂ ਜੀਐਸਟੀ ਦੇ ਉੱਪਰ ਵਿੱਚ ਬੋਲੇ ਇਹ ਅਸੀਂ ਕਿੰਗਰਾ ਸਾਹਿਬ ਇੱਕ ਬੇਨਤੀ ਹੈ ਅਸੀਂ ਜਿੱਦੇ ਮੈਂ ਪਹਿਲਾਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਬਿਆਨ ਸੁਣ ਲਓ ਉਹਨਾਂ ਨੇ ਇੱਕੋ ਗੱਲ ਕਹੀ ਹੈ ਕਿ ਸਾਨੂੰ ਹਲੇ ਤੱਕ ਜਿਹੜੀ ਕੈਬਨਿਟ ਦੇ ਵਿੱਚ ਗੱਲ ਹੋਈ ਹੈ ਜੋ ਫੈਸਲੇ ਸਰਕਾਰ ਦੇ ਇਹ ਮੰਤਰੀ ਸਾਹਿਬ ਦਾ ਬਿਆਨ ਆਇਆ ਪਰ ਜੋ ਸਰਕਾਰ ਦਾ ਫੈਸਲਾ ਕੈਬਨਿਟ ਦਾ ਫੈਸਲਾ ਹੁੰਦਾ ਹੈ ਕੈਬਨਿਟ ਦੇ ਵਿੱਚ ਜਿਹੜੀ ਗੱਲ ਹੋਈ ਹੈ ਉੱਥੇ ਕਲੀਅਰ ਕਿਹਾ ਕਿ ਐਮ ਐਸ ਪੀ ਨਹੀਂ ਬੰਦ ਹੋਊਗੀ ਜਿਸ ਦਿਨ ਇਹ ਬੰਦ ਹੋਊਗੀ ਅੱਜ ਤੁਹਾਨੂੰ ਅਸੀਂ ਲਿਖ ਕੇ ਦੇ ਸਕਦੇ ਐਫੀਡੈਵਿਟ ਦੇਵਾਂਗੇ ਕਹਿ ਸਕਦੇ ਸਾਡੀ ਗੱਲ ਤੇ ਯਕੀਨ ਕਰੋਗੇ ਸਭ ਤੋਂ ਪਹਿਲੇ ਬੰਦੇ ਅਸੀਂ ਹੋਵਾਂਗੇ ਜਿਹੜੇ ਉਹਨੂੰ ਛੱਡ ਕੇ ਤੇ ਉੱਥੇ ਠੀਕ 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 ਕਿੰਗਰਾ ਸਾਹਿਬ ਕਿੰਗਰਾ ਸਾਹਿਬ ਸਰ ਕਿੰਗਰਾ ਸਾਹਿਬ ਇੱਕ ਦੂਜੇ ਨੂੰ ਜਵਾਬ ਨਾ ਦਿਓ ਪਲੀਜ਼ ਇਦਾਂ ਨਾ ਕਰੋ ਪਲੀਜ਼ ਕਿੰਗਰਾ ਸਾਹਿਬ ਕਿਸਾਨ ਵਿਰੋਧ ਕਰਦੇ ਪਏ ਆ ਤੁਸੀਂ ਕਹਿ ਰਹੇ ਹੋ ਸਾਡੀ ਪਾਰਟੀ ਵਿਰੋਧ ਕਰਦੀ ਆ ਜਿਹੜੇ ਕਿਸਾਨ ਜਥੇਬੰਦੀਆਂ ਨੇ ਅੰਦੋਲਨ ਦੀ ਕਾਲ ਦਿੱਤੀ ਆ ਕਿਸੇ ਨੇ 20 ਜੁਲਾਈ ਦਿੱਤੀ ਆ ਕਿਸੇ ਨੇ ਕੋਈ ਹੋਰ ਦਿੱਤੀ ਆ ਨਾਲ ਕਾਂਗਰਸ ਅੰਦੋਲਨ ਕਰੂਗੀ ਕਿੰਗਰਾ ਸਾਹਿਬ ਦੇਖੋ ਇਸ ਤਰ੍ਹਾਂ ਹੁੰਦਾ ਇੱਕ ਸ਼ਾਂਤਾ ਕੁਮਾਰ ਦੀ ਕਮੇਟੀ ਬਣੀ ਸੀ ਸ਼ਾਂਤਾ ਕੁਮਾਰ ਦੀ ਕਮੇਟੀ ਵੀ ਆਪਣੀ ਰਿਪੋਰਟ ਸਬਮਿਟ ਕਰਦੀ ਭਾਰਤ ਸਰਕਾਰ ਨੂੰ ਅਕਾਲੀ ਦਲ ਨੂੰ ਮੈਂ ਪੁੱਛਦਾ ਕੀ ਤੁਸੀਂ ਉਹਦਾ ਵਿਰੋਧ ਕੀਤਾ ਉਹਦੇ ਵਿੱਚ ਇਹੀ ਲਿਖਿਆ ਹੋਇਆ ਕਿ ਐਮ ਐਸ ਪੀ ਖਤਮ ਕਰੋ ਕੀ ਤੁਸੀਂ ਉਹਦਾ ਕਦੇ ਦੋ ਅੱਖਰ ਬੋਲੇ ਉਹਦੇ ਬਾਰੇ ਦੂਜੀ ਗੱਲ ਜੇ ਕਿਸਾਨ ਅੰਦੋਲਨ ਕਰਦੇ ਹੈ ਇਹ ਕੇਂਦਰ ਸਰਕਾਰ ਨੂੰ ਵੀ ਪਤਾ ਵੀ ਕੋਵਿਡ ਦੇ ਹੁੰਦਿਆਂ ਹੋਇਆ ਅੰਦੋਲਨ ਕਰਨਾ ਬੜਾ ਮੁਸ਼ਕਲ ਹੈ ਇਹ ਤਾਂ ਉਹਨਾਂ ਨੇ ਰਾਈਟ ਅਪਰਚੁਨਿਟੀ ਦੇ ਵਿੱਚ ਟੇਸਟ ਕਰਕੇ ਵੇਖਿਆ ਪਾਣੀ ਕਿ ਪਾਣੀ ਨੂੰ ਮਾੜਾ ਜਿਹਾ ਛੁੰਦਰ ਮਾਰ ਕੇ ਵੇਖੋ ਛਿੱਟੇ ਮਾਰੋ ਇਹਨਾਂ ਦੇ ਮੂੰਹ ਠੀਕ ਹੈ ਸਰ ਠੀਕ ਹੈ ਕੇਂਦਰ ਸਾਹਿਬ ਨੀਤੀਆਂ ਦੀ ਅਸੀਂ ਗੱਲ ਕਰਦੇ ਹਾਂ ਫਿਰ ਇੱਥੇ ਇਹ ਗੱਲ ਆ ਰਹੀ ਹੈ ਕਿੰਗਰਾ ਸਾਹਿਬ ਕਹਿ ਰਿਹਾ ਕਿ ਅਮਰੀਕਾ ਜਿਹੜੀ ਪਾਲਿਸੀ ਚਲਾਉਂਦਾ ਉਹਦੇ ਹਿਸਾਬ ਨਾਲ ਚੱਲਦੇ ਪਏ ਆ ਮੋਦੀ ਸਾਹਿਬ ਡਾਕਟਰ ਗਿਆਨ ਸਿੰਘ ਤੁਹਾਨੂੰ ਇਹ ਲੱਗਦਾ ਕਿ ਜਿਹੜੀ ਵਿਸ਼ਵ ਪੱਧਰ ਤੇ ਨੀਤੀਆਂ ਉਸ ਕਰਕੇ ਸਾਨੂੰ ਐਮ ਐਸ ਪੀ ਤੇ ਇਹੋ ਜਿਹੇ ਬਿਆਨਬਾਜ਼ੀਆਂ ਸੁਣਨ ਨੂੰ ਮਿਲ ਰਹੀਆਂ ਤੇ ਉਹਦਾ ਅਸਰ ਹੈ ਜਾ ਕੇ ਭਵਿੱਖ ਵਿੱਚ ਹੋਣ ਵਾਲਾ ਇਹ ਜਦੋਂ ਡਬਲਯੂ ਟੀ ਓ ਬਣਿਆ ਸੀ ਤਾਂ ਉਸ ਮੌਕੇ ਵੀ ਸਾਨੂੰ ਦੱਸਿਆ ਜਾ ਰਿਹਾ ਸੀ ਕਿ ਸਾਡਾ ਕਿਸਾਨ ਬਾਹਰ ਨੂੰ ਐਕਸਪੋਰਟ ਕਰਿਆ ਕਰੂਗਾ ਤੇ ਮਾਲਾ ਮਾਲ ਹੋਊਗਾ ਉਹ ਸਾਡੇ ਇਤਿਹਾਸ ਨੇ ਦੱਸਤਾ ਕਿ ਸ਼ਰਿਆਮ ਧੋਖਾ ਸੀ ਇਹ ਝੁੱਲੂ ਫੜਾਇਆ ਜਾ ਰਿਹਾ ਸੀ ਹੱਥ 'ਚ ਕੋਈ ਕਿਸਾਨ ਮਾਲਾ ਮਾਲ ਨਹੀਂ ਹੋਇਆ ਨਾ ਕਿਸਾਨ ਐਕਸਪੋਰਟ ਕਰਦੇ ਹੁੰਦੇ ਨੇ ਕਾਰਪੋਰੇਸ਼ਨਾਂ ਕਰਦੀਆਂ ਨੇ ਕਾਰਟਨ ਕਰਦੇ ਨੇ ਤੇ ਜਿਹੜਾ ਕੁਛ ਹੁਣ ਹੋ ਰਿਹਾ ਉਹ 'ਚ ਮੈਨੂੰ ਇਹ ਦਿਖ ਰਿਹਾ ਕਿ ਉਜਾੜੇ ਵੱਲ ਨੂੰ ਅਸੀਂ ਵੱਧ ਰਹੇ ਹਾਂ ਤੇ ਉਜਾੜਾ ਇਕੱਲੇ ਕਿਸਾਨਾਂ ਦਾ ਨਹੀਂ ਹੋਣਾ ਉਜਾੜਾ ਸਾਰੇ ਦੇਸ਼ ਦਾ ਹੋਊਗਾ ਤੇ ਜੇ ਮੁੜ ਕੇ ਮੰਗਾਉਣਾ ਪੈ ਗਿਆ ਤਾਂ ਮੈਨੂੰ ਨਹੀਂ ਲੱਗਦਾ ਕਿ ਵੀ ਅਸੀਂ ਮੰਗਾਉਣ ਦੀ ਪੋਜੀਸ਼ਨ 'ਚ ਹੋਵਾਂਗੇ ਡਾਕਟਰ ਗਿਆਨ ਸਿੰਘ ਸਰ ਇੱਕ ਸਵਾਲ ਦਾ ਹੋਰ ਜਵਾਬ ਦਿਓ ਗੜਕੀ ਸਾਹਿਬ ਨੇ ਕਿਹਾ ਕਿ 3 ਸਾਲ ਦਾ ਭੰਡਾਰ ਸਾਡੇ ਕੋਲ ਪਿਆ ਕਣਕ ਚੌਲ ਖੰਡ 23 ਫਸਲਾਂ ਦਾ ਐਮ ਐਸ ਪੀ ਹੁੰਦਾ ਸਰ ਹਾਂਜੀ ਇਹ ਇੰਨਾ ਭੰਡਾਰ ਹੋਣ ਦੇ ਬਾਵਜੂਦ ਦੇਸ਼ ਦਾ ਮਜ਼ਦੂਰ ਉਹ ਭੁੱਖਾ ਕਿਉਂ ਮਰ ਗਿਆ ਸਰ
देखो 23 फसलों की एम एस पी अनाउंस होंगी है तो जिस तरह हम इन अकाली दल के बुलारे का स्टैंड है कि जे एम एस पी उन्होंने ना ली असी उतों धरना ला देंगे जे बस की टिकट मिल जाए बस च बैठने का मौका ही नहीं मिले तो वह टिकट का मीनिंग की होंगे है प्रक्योरमेंट बारे तोमर बिल्कुल चुप है ऑर्डीनेंस चुप ने एम एस पी की गल तोमर ने की हैगी जी गल असी अगे कर रहे हैं उधर मैनू नहीं दिखता कि किसी ठीक पासे वाल जा रहे हैं डॉक्टर ज्ञान सिंह मैं सर एक सवाल किया इन्ना भंडार पिया साढ़े कोले सुप्रीम कोर्ट ने एक बार टिप्पणी सुप्रीम कोर्ट ने एक बार टिप्पणी की थी तुहानू याद होगा सर हुण ही मेरा यही सवाल है कनक चौल खंड इन्ना ज्यादा देश का मजदूर फिर भी मर गया सर जदों सुप्रीम कोर्ट ने यह सुझाव दिता थी केंद्र सरकार नूं डॉक्टर मनमोहन सिंह प्रधानमंत्री हुंदे सी कि साडा अनाज पिया बाहर खराब हो रहा गरीबां च वंड दो तां डॉक्टर मनमोहन सिंह ने भी कहा सी इह 1991 चले आ रही नवी आर्थिक नीतियां ने कि सुप्रीम कोर्ट नूं केंद्र दीआं नीतियां च दाखल नहीं देना चाहिए जिहड़ा नितिन गडकरी ने कहा साडे कोल 3 साल का भंडार पिया है वह भंडार इसलिए है कि असीं 99% लोगों नूं परचेजिंग पावर नहीं दिंदे हैगे ते वह भुख मरदे ने दो डंगा की रोटी लई भी मेहनत करदे ने दो डंग की रोटी भी नहीं मिलती आ कोविड ने दिखाता कि साडा माइग्रेंट लेबरर किवें पिछे आया साडे कोल कुछ भी सरप्लस नहीं जदों असीं फूड अवेलेबिलिटी पर कैपिटा देखदे हां तां सानूं पता लगदा है कि जिहड़ी सो कॉल्ड सेल्फ सफिशिएंसी है फूड ग्रेन च साडे कोल कोई भी सरप्लस नहीं हैगा जी ठीक है एक होर छोटा ब्रेक लवांगे ब्रेक तो वापस आवांगे कोई सवाल बाकी रह गए हैगे जिहड़े पुछने जरूरी हैगे आ ते एक सवाल जिहड़ा इस डिबेट विच आया कि सरकार नूं पता कि करोना काल दे विचाले अंदोलन करने औखे आ संघर्ष करने औखे आ ते सरकार भी झुंडी वट के देख रही है ये झुंडी वटण दा मतलब की हैगा ब्रेक तो वापस आ रहे हैं ਵੱਡਾ ਸਵਾਲ ਸੀ ਪੁੱਛਣ ਇਸ ਡਿਬੇਟ ਵਿੱਚ ਘੱਟੋ ਘੱਟ ਸਮਰਥਨ ਮੁੱਲ 'ਤੇ ਕੇਂਦਰੀ ਮੰਤਰੀ ਗਡਕਰੀ ਦੇ ਬਿਆਨ ਨੇ ਕਿਹੜੀ ਗੁੰਝਲ ਖੋਲ ਦਿੱਤੀ ਡਾਕਟਰ ਗਿਆਨ ਸਿੰਘ ਹਾਂਜੀ ਮਿਸਟਰ ਗਡਕਰੀ ਹਰਾਂ ਨੇ ਤੁਸੀਂ ਪਹਿਲਾਂ ਹੀ ਕਹਿ ਦਿੱਤਾ ਕਿ ਗੁੰਝਲ ਖੋਲ ਦਿੱਤੀ ਹੈ ਵੀ ਜਿਹੜੀ ਸਰਕਾਰ ਦੀ ਨੀਤੀ ਹੈਗੀ ਹੈ ਮੇਰਾ ਸਵਾਲ ਇਹ ਹੈ ਸਰ ਜੇ ਐੱਮ ਐੱਸ ਪੀ ਉਹ ਕਹਿ ਰਿਹਾ ਕਿ ਕੌਮਾਂਤਰੀ ਬਾਜ਼ਾਰ ਦੇ ਵਿੱਚ ਜਾਂ ਘਰੇਲੂ ਬਾਜ਼ਾਰ ਦੇ ਵਿੱਚ ਅਸੀਂ ਸਭ ਤੋਂ ਵੱਧ ਕੀਮਤ ਅਦਾ ਕਰ ਰਹੇ ਹਾਂ ਫਿਰ ਸਰ ਜਿਹੜਾ ਕਿਸਾਨ ਖੁਦਕੁਸ਼ੀ ਕਰਦਾ ਜਿਹੜਾ ਖੇਤ ਮਜ਼ਦੂਰ ਖੁਦਕੁਸ਼ੀ ਕਰਦਾ ਉਹ ਕਿਉਂ ਕਰ ਜਾਂਦਾ ਜਦੋਂ ਅਸੀਂ ਇੰਨਾ ਸਭ ਕੁਝ ਦੇ ਰਹੇ ਹਾਂ ਤਾਂ ਮੈਨੂੰ ਇਹ ਲੱਗਦਾ ਕੇ ਪੀ ਸਿੰਘ ਮੈਂ ਪਹਿਲਾਂ ਅੰਕੜੇ ਦੱਸੇ ਨੇ ਕਿ 50% ਪਾਪੂਲੇਸ਼ਨ ਨੂੰ ਅਸੀਂ 14% ਰਾਸ਼ਟਰੀ ਆਮਦਨ 'ਚ ਹਿੱਸਾ ਦੇ ਰਹੇ ਹਾਂ ਜਾਂ 50% ਲੋਕਾਂ ਨੂੰ 14% ਦੇਵਾਂਗੇ ਅਤੇ ਉਹ 'ਚੋਂ ਵੱਡੀ ਗਿਣਤੀ ਉਹ ਹੈ ਜਿਹਨੂੰ ਬਹੁਤ ਘੱਟ ਮਿਲਦਾ ਹੈ ਜਿਹਨੂੰ ਸਮਾਲ ਐਂਡ ਮਾਰਜਨਲ ਫਾਰਮਰਸ ਕਹਿੰਦੇ ਆ ਐਗਰੀਕਲਚਰ ਲੇਬਰ ਕਹਿੰਦੇ ਆ ਰੂਰਲ ਆਰਟੀਜ਼ਨ ਕਹਿੰਦੇ ਆ ਖੁਦਕੁਸ਼ੀਆਂ ਬਾਰੇ ਇੱਕ ਪੰਜਾਬ ਦਾ ਅਸੀਂ ਰਿਸਰਚ ਕੀਤੀ ਸੀ ਰਿਸਰਚ ਪ੍ਰੋਜੈਕਟ ਇੰਡੈਟਨੈਸ ਅਮੰਗ ਫਾਰਮਰਸ ਐਂਡ ਐਗਰੀਕਲਚਰ ਲੇਬਰਸ ਇਨ ਰੂਰਲ ਪੰਜਾਬ ਇਹ ਅਕਾਲੀ ਦਲ ਦੇ ਬੁਲਾਰੇ ਦਾ ਕਹਿੰਦੇ ਆ ਕਿ 50,000 ਤੋਂ ਉੱਪਰ ਆਮਦਨ ਹੁੰਦੀ ਹੈ ਜਾਂ ਸਬਜ਼ੀਆਂ ਦੀ ਆਮਦਨ ਹੁੰਦੀ ਹੈ ਸਬਜ਼ੀਆਂ ਦਾ 2-2 ਰੁਪਏ ਕਿਲੋ ਵਿਕਦੀਆਂ ਨੇ ਸਬਜ਼ੀ ਤੁੜਾਈ ਮਹਿੰਗੀ ਹੈ ਤੇ ਉਹਦਾ ਵਿਕਦੀਆਂ ਘੱਟ ਨੇ ਇਹ ਜਿਹੜਾ ਉਹ ਸਰਵੇ ਸੀ ਉਹ 'ਚ ਸਿਰਫ ਵੱਡੇ ਕਿਸਾਨਾਂ ਨੂੰ ਛੱਡ ਕੇ ਬਾਕੀ ਸਾਰੇ ਕਿਸਾਨ ਤੇ ਖੇਤ ਮਜ਼ਦੂਰ ਇੰਨੇ ਕਰਜ਼ੇ ਥੱਲੇ ਹੈ ਕਿ ਉਹ ਕਰਜ਼ੇ ਉੱਪਰਲਾ ਵਿਆਜ ਵੀ ਨਹੀਂ ਮੋੜ ਸਕਦੇ ਤੇ ਜਿਹੜਾ ਇਸ ਤਰ੍ਹਾਂ ਦੀ ਗੱਲ ਹੈ ਖੁਦਕੁਸ਼ੀਆਂ ਲਈ ਇਹਨਾਂ ਦਾ ਮੁੱਖ ਤੌਰ 'ਤੇ ਕਰਜ਼ਾ ਗਰੀਬੀ ਹੈ ਇਹਦੇ ਵਿੱਚ ਕਾਂਗਰਸ ਵੀ ਬਰੀ ਨਹੀਂ ਹੁੰਦੀ ਕਾਂਗਰਸ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਅਸੀਂ ਸਾਰੇ ਕਰਜ਼ੇ ਮਾਫ਼ ਕਰਾਂਗੇ ਉਹਦਾ 4,800 ਕਰੋੜ ਤੱਕ ਮਸਾ ਪਹੁੰਚੇ ਨੇ ਅਤੇ ਗੱਲ ਤਾਂ 1,50,000 ਕਰੋੜ ਦੀ ਸੀ ਉਹ ਉੱਥੇ ਸਾਡੀਆਂ ਧਿਰਾਂ ਜਿਹੜੀਆਂ ਹਾਕਮ ਧਿਰਾਂ ਨੇ ਚਾਹੇ ਉਹ ਸੂਬੇ ਦੀਆਂ ਨੇ ਚਾਹੇ ਕੇਂਦਰ ਸਰਕਾਰ ਦੀਆਂ ਨੇ ਉਹਨਾਂ ਨੂੰ ਕਾਮਿਆਂ ਬਾਰੇ ਸੋਚਣਾ ਚਾਹੀਦਾ ਹੈ ਨਹੀਂ ਤਾਂ ਫਿਰ ਦੇਸ਼ ਨੂੰ ਵੱਡਾ ਘਾਟਾ ਪੈਂਦਾ ਜੀ ਗੋਲਡੀ ਜੀ ਸਰ ਕਦੇ ਸਰਕਾਰ ਨੂੰ ਤੁਸੀਂ ਪੁੱਛਿਆ ਕਿ ਡੀਜ਼ਲ ਦੇ ਭਾਅ ਤੁਸੀਂ ਕਿਉਂ ਵਧਾਈ ਜਾਂਦੇ ਹੋ ਕੱਚੇ ਤੇਲ ਦੇ ਭਾਅ ਘਟੀ ਜਾਂਦੇ ਆ ਤੁਸੀਂ ਵਧਾਈ ਜਾਂਦੇ ਹੋ ਕਦੇ ਕਿਸਾਨਾਂ ਜੇ ਕਿਸਾਨ ਹਤਾਸ਼ੀ ਬੰਨਾ ਸਾਰੇ ਸਵਾਲ ਕਰ ਲਿਆ ਕਰੋ ਕਦੇ ਬਿਲਕੁਲ ਕਰਦੇ ਹਾਂ ਜੀ ਕੇ ਪੀ ਜੀ ਜਿੱਥੇ ਲੜਾਈ ਲੜਨ ਵਾਲੀ ਹੈ ਅਕਾਲੀ ਦਲ ਹਮੇਸ਼ਾ ਪਹਿਲਾਂ ਵੀ ਲੜਦਾ ਰਿਹਾ ਹੁਣ ਵੀ ਲੜਦਾ ਤੇ ਅੱਗੇ ਵੀ ਲੜਦਾ ਰਹੂਗਾ ਕੋਈ ਇਹਦੇ 'ਚ ਦੋ ਰਾਏ ਨਹੀਂ ਹੈ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਮੇਰੇ ਤੋਂ ਪਹਿਲਾਂ ਤੁਸੀਂ ਵੀ ਕਿਹਾ ਕਿ ਕਰੋਨਾ ਦੇ ਵਿੱਚ ਮਜ਼ਦੂਰਾਂ ਦੀ ਹਾਲਾਤ ਕਿਸਾਨਾਂ ਦੀ ਹਾਲਾਤ ਕੋਈ ਦੋ ਰਾਏ ਨਹੀਂ ਹੈ ਕਿ ਜੋ ਬਦੋ ਬਦਤਰ ਹਾਲਾਤ ਜਿੱਥੇ ਦੇਖਣ ਨੂੰ ਮਿਲੇ ਨੇ ਮਾੜੇ ਹਾਲਾਤਾਂ ਦੇ ਵਿੱਚ ਸਾਡਾ ਜਿਹੜਾ ਦੇਸ਼ ਦਾ ਗਰੀਬ ਸੀ ਉਹ ਗਿਆ ਹੈ ਇਹ 'ਚ ਕੋਈ ਤਾਂ ਸਰਕਾਰਾਂ ਨੂੰ ਕੋਈ ਸਰਕਾਰ ਆਵੇ ਮੈਂ ਇਕੱਲਾ ਹੀ ਨਹੀਂ ਕਿ ਇਹਨਾਂ ਦੀਆਂ ਰਿਫੋਰਮ ਜਿਹੜੇ ਨੇ ਹਰ ਚੀਜ਼ ਲਈ ਚੰਗੇ ਸਟੈਪਸ ਲੈਣੇ ਨੇ ਉਹ ਜ਼ਰੂਰੀ ਨੇ ਪਰੰਤੂ ਜਿੱਥੇ ਸਰਕਾਰ ਪੁੱਛਣ ਦੀ ਗੱਲ ਹੁੰਦੀ ਹੈ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਹੋਰੀ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਹੋਰੀ ਜਾਂ ਬੀਬਾ ਹਰਸਿਮਰਤ ਕੇਂਦਰੀ ਮੰਤਰੀ ਬੈਠੇ ਨੇ ਉੱਥੇ ਤੇ ਜਿੱਥੇ ਸਾਡੀ ਗੱਲ ਕਰਨ ਦੀ ਹੈ ਉੱਥੇ ਹਰ ਹਮੇਸ਼ਾ ਅਕਾਲੀ ਦਲ ਆਪਣੀ ਸਾਰਥਿਕ ਭੂਮਿਕਾ ਵੀ ਨਿਭਾਉਂਦਾ ਤੇ ਗੱਲ ਵੀ ਕਰਦਾ ਤੇ ਲੜਾਈ ਵੀ ਲੜਦਾ ਤੁਸੀਂ ਜੇ ਗੋਲਡੀ ਸਾਹਿਬ ਇਹ ਕਹਿ ਰਹੇ ਸੀ ਸੰਦਰਭ ਸਾਨੂੰ ਦੇਖਣਾ ਚਾਹੀਦਾ ਜੇ ਉਹਨਾਂ ਨੇ ਪੰਜਾਬ ਹਰਿਆਣਾ ਤੇ ਯੂਪੀ ਦੇ ਕੁਝ ਹਿੱਸੇ ਦਾ ਜ਼ਿਕਰ ਕੀਤਾ ਸੀਗਾ ਜੇ ਤੁਸੀਂ ਪੂਰਾ ਸੁਣਿਆ ਤਾਂ ਜਦੋਂ ਉਹਨਾਂ ਨੇ ਜ਼ਿਕਰ ਕੀਤਾ ਸੀ ਤੁਹਾਨੂੰ ਖਿਆਲ ਨਹੀਂ ਆਇਆ ਕਿ ਪੰਜਾਬ ਹਰਿਆਣਾ ਦੀ ਗੱਲ ਅਸੀਂ ਕਰ ਲਈਏ ਜੇ ਯੂਪੀ ਦੀ ਨਹੀਂ ਕਰਨੀ ਤਾਂ ਨਾ ਕਰੋ ਨਹੀਂ ਨਹੀਂ ਦੇਖੋ ਕੇ ਪੀ ਜੀ ਮੈਂ ਫਿਰ ਉੱਥੇ ਗੱਲ ਆਉਣਾ
मैं साउथ का चौल भी लैके मैं एक्सपोर्ट किया तो मैं पंजाब का चौल भी बासमती करदा मैं इतने क्योंकि मैं प्रैक्टिकली काम करदा मैं तां तुहानूं इह गल मैं इत्थे बोलिया सिर्फ गल यह नहीं है कि मसला उन्होंने जी तुम पहला मैं कहा कि इंडिविजुअल बयान है अनडाउटली मिनिस्टर के तौर पर गए हैं पर जोड़े फैसले सरकार के ने कैबिनेट अप्रूव होकर जो आते हैं तो उन्होंने फैसला सरकार का मानते हैं उत्थे इंडिविजुअल तौर पर पहुँच गए उत्थे परंतु अगली जी गल है ना मैं इतने गल कहनी चाहना कि उन्हें जो पंजाब की हरियाणा की जिहड़ा कणक ते झोना है मैक्सीम जिहड़ा लगता है पंजाब हरियाणा ते यूपी च लगता है जिहड़ा तुसीं अज तमिलनाडु चले जाओ साल च तीन फसलां उह चौल दीआं लैंदीआं ने ते उह चौल उन्हां दा 100% जिहड़ा है एक्सपोर्ट ते जां उत्थे लोकल उन्हां दी डोमेस्टिक जिहड़ी है परचेज कंजम्पशन है सो इस करके मेरा सिर्फ हां दसो कि भी तुसीं सवाल पुछो मैं तां इही कर रहा सी अकाली दल इस बयान दा विरोध नहीं करदा ना ना करूगा नहीं ब्रो करांगे जिथे करने वाली आऊगी के पी जी असीं किसे गल तो नहीं भजांगे अकाली दल पंजाब लई है पंजाब दे कमां लई है जिथे किसान दी गल आऊगी किसान चलो एक मैं थोड़ी सलाह दे देवां वैसे गोल्डी तुसीं बड़े स्याणे हो बड़े पढ़े लिखे हो तुसीं एक छोटा जिहा ट्वीट कर दो गड़बी साहब नूं करो उहदा बयान स्पष्ट कर दो मैं डिबेट ही बंद कर दूंगा मैं असीं गल कर लांगे कर दो ट्वीट कर दो उहनां नूं ट्वीट ते सानूं वी पता लग जूगा तुसीं की पुछिआ ते उहनां ने की जवाब दित्ता सानूं वी क्लीयर हो जूगा बिल्कुल जी बिल्कुल बिल्कुल गल करांगे इस चीज़ से सरदार सुखबीर सिंह बादल साहब नाल जां जिथों भी असीं पार्टी वालों जरूर गल करांगे इस चीज़ से हरदीप विंगरा तुहाडी पार्टी दा सर हुण फाइनल स्टैंड की है पहला देखो मैं थोनों दो गल्लां एक दस दिया एक तो पहला गटरी साहब नूं कंप्यूटर ते बह जाना चाहिए जिन्ना साडा चौलां दा भंडार ते खंड दा भंडार ते कणक दा भंडार है वह सारे का भार मिल के ते उहनूं 135 करोड़ ते तकसीम कर लेना चाहिए ते वेख लेना चाहिए भी एक बंदे दे हिस्से किन्ना आउंदा है ते फिर वह किन्ना चिर चलूगा तीन साल चलूगा या तीन महीने चलूगा या तीन दिन चलूगा यह गडकरी साहब आपके घरे बैठ के होमवर्क कर लैन उन्होंने सारा पता लग जूगा इस गल का सो दूजी गल थोनू पता होना है जो जिहड़ा नीति आयोग के वाइस चेयरमैन आए थे चंडीगढ़ डॉक्टर राजीव उन्होंने भी बिल्कुल यही बयान दिता से जिदे उत्ते साडे खजाना मंत्री सरदार मनप्रीत सिंह बादल उन्होंने कहा कि बड़ी मंदभागी गल है उन्होंने भी कहा कि पंजाब ते हरियाणा जिहड़ा है इन्हां यही नहीं कल्ले कणक कणक असी मध्य प्रदेश तो भी लै लेंगे होर भी कोई कणक के प्रोड्यूसिंग एरिया है अज थोनू याद आ गया एक ढग्गा तुसीं वाहिया जिते बुढ़ा हो गया उहदे गोली मारती यह कित्थों दा इंसाफ है पंजाब दे नाल इस दे विच अकाली दल भाईवाल है उन्होंने याद कराओ अकाली दल नू मेरी बेनती है कि जिते ठूठा फट के जाते सी अकाली दल नू याद है जी ਸਾਡੇ ਕਿਸਾਨਾਂ ਨੇ ਸੱਪਾਂ ਦੀਆਂ ਸਿਰੀਆਂ ਮਿੱਧ ਕੇ ਠੂਠਾ ਛਡਾਇਆ ਅਕਾਲੀ ਦਲ ਵੀ ਉਹਦਾ ਹਿੱਸਾ ਹੈ ਕੇਂਗਰਾ ਸਾਹਿਬ ਅਕਾਲੀ ਦਲ ਵੀ ਹਿੱਸਾ ਹੈ ਸੱਪਾਂ ਦੀਆਂ ਸਿਰੀਆਂ ਮਿੱਧਨ ਚ ਠੀਕ ਹੈ ਠੀਕ ਹੈ ਸਰਕਾਰ ਦੇ ਹੱਥੋਂ ਉਹ ਗਟਕੜੀ ਸਾਹਿਬ ਨੂੰ ਠੂਠਾ ਵਿਖਾਓ ਜਾ ਕੇ ਕਿਆ ਠੂਠਾ ਤੁਹਾਨੂੰ ਦੁਬਾਰਾ ਨਾ ਚੱਕਣਾ ਪੈ ਜਾਏਗਾ ਮੋਰਚੇ ਅਕਾਲੀ ਦਲ ਹੀ ਲਾਏ ਸੀ ਕੇਂਦਰ ਦੇ ਖਿਲਾਫ ਇੰਦਰਾ ਗਾਂਧੀ ਹੋਰਾਂ ਦੇ ਖਿਲਾਫ ਅਕਾਲੀ ਦਲ ਹੀ ਮੋਰਚੇ ਲਾਏ ਸੀ ਠੀਕ ਹੈ ਸਰ ਡਟ ਗਿਆਨ ਸਿੰਘ ਆਖਰੀ ਡਟ ਗਿਆਨ ਸਿੰਘ ਆਖਰੀ ਹਿੱਸੇ ਵਿੱਚ ਅਸੀਂ ਆਖਰੀ ਕਮੈਂਟ ਤੁਹਾਡਾ ਚਾਹੀਦਾ ਹੈ ਡਟ ਗਿਆਨ ਸਿੰਘ 135 ਕਰੋੜ ਤੇ ਤਕਸੀਮ ਕਰਕੇ ਵੇਖੋ ਠੀਕ ਹੈ ਸਰ ਲੋੜ ਨਹੀਂ ਨਾ 135 ਕਰੋੜ ਦੀ ਬਹੁਤ ਹੈ ਅਮੀਰੀ ਵਾਲੀ ਸੀ ਨੇ ਕਿਹੜੀ ਹੈ ਪਾਏ ਚੀਜ਼ ਨੂੰ ਪਰਸਨਲ ਤੋਂ ਡਟ ਗਿਆਨ ਸਿੰਘ ਭੰਡਾਰ ਬਹੁਤ ਜ਼ਿਆਦਾ ਹੈਗਾ ਭਾਰਤ ਕੋਲੇ ਜੋ ਗੜਕਰੀ ਸਾਹਿਬ ਨੇ ਕਿਹਾ ਤੇ ਭਾਰ ਕਿਸਾਨਾਂ ਦਾ ਵੀ ਲੱਗਦਾ ਪਿਆ ਕਿ ਇਸ ਭਾਰ ਨੂੰ ਹਲਕਾ ਕਰ ਦਈਏ ਕੀ ਇਹ ਸਵਾਲ ਦੁਆਰਾ ਕਰਿਓਗੇ ਸਾਡੇ ਕੋਲ ਸਟਾਕ ਜ਼ਿਆਦਾ ਤੇ ਕਿਸਾਨਾਂ ਨੂੰ ਹਾਂ ਕਿਸਾਨੀ ਦਾ ਭਾਰ ਵੀ ਹਲਕਾ ਕਰਨਾ ਚਾਹੁੰਦੀ ਹੈ ਸਰਕਾਰ ਵੀ ਕਿਸਾਨ ਆਪੇ ਮੁੱਕ ਜਾਣਗੇ ਜਦੋਂ MSP ਖਤਮ ਕਰ ਦਾਂਗੇ ਅਸੀਂ ਬਿਲਕੁਲ ਕਿਸਾਨਾਂ ਨੂੰ ਦਰਕਾਰਨਾ ਤੇ ਉਜਾੜਨਾ ਤੇ ਕਾਰਪੋਰੇਸ਼ਨਾਂ ਨੂੰ ਅੱਗੇ ਲਿਆਉਣਾ ਚਾਹੁੰਦੀ ਹੈ ਇਹ ਤਾਂ ਗਡਕਰੀ ਸਾਹਿਬ ਨੇ ਜਿਹੜਾ ਤੁਸੀਂ ਕਹਿੰਦੇ ਵੀ ਕੁੰਡੀ ਖੋਲੀ ਹੈ ਨਾ ਉਹਦਾ ਤਿੰਨ ਆਰਡੀਨੈਂਸ ਆਪਣੇ ਆਪ 'ਚ ਕੁੰਡੀ ਖੋਲਦੇ ਨੇ ਕਿ ਉਹ ਕੀ ਨੇ ਉਹ ਸਾਨੂੰ ਦੱਸਦੇ ਆ ਕਿ ਕਾਰਪੋਰੇਟ ਫਾਰਮਿੰਗ ਵੱਲ ਆ ਰਿਹਾ ਅਸੀਂ ਕਿਸਾਨਾਂ ਦਾ ਜਿਹੜਾ ਉਜਾੜਾ ਕਰਨ ਜਾ ਰਹੇ ਹਾਂ ਜਿਹੜਾ ਨਾ ਕਿਸਾਨਾਂ ਦੇ ਹੱਕ 'ਚੋ ਨਾ ਪੰਜਾਬ ਜਾਂ ਦੂਜੇ ਸੂਬਿਆਂ ਦੇ ਹੱਕ 'ਚੋ ਨਾ ਦੇਸ਼ ਦੇ ਹੱਕ 'ਚੋ ਹੋਊਗਾ ਜੇ ਅਸੀਂ ਮੁੜ ਕੇ ਬਾਹਰੋਂ ਮੰਗਾਉਣ ਲੱਗ ਗਏ ਹੁਣ ਅਸੀਂ 135 ਤੋਂ 40 ਕਰੋੜ ਹੈ ਸਾਨੂੰ ਉਹਨਾਂ ਕਾਰਟਲਸ ਨੇ ਇੰਨੀ ਕੀਮਤ ਮੰਗਣੀ ਹੈ ਜਿਹੜੀ 900-1000 ਦੀ ਗੱਲ ਹੋ ਰਹੀ ਹੈ ਉਹ ਤਾਂ ਫਿਰ ਬਹੁਤ ਮਹਿੰਗੀ ਪੈ ਜਾਊਗੀ ਉਦੋਂ ਸਾਨੂੰ ਗਰੇਜ ਕਰਨਾ ਚਾਹੀਦਾ ਤੇ ਸਾਨੂੰ ਇੱਥੇ ਦੇ ਲੋਕਾਂ ਦੀ ਗੱਲ ਕਰਨੀ ਚਾਹੀਦੀ ਹੈ ਤੇ ਖੇਤੀ ਦੇ ਪੱਖ ਦੀ ਗੱਲ ਕਰਨੀ ਚਾਹੀਦੀ ਹੈਗੀ ਡਾਕਟਰ ਗਿਆਨ ਸਿੰਘ ਮੈਂ ਪਹਿਲਾਂ ਵੀ ਸਵਾਲ ਕੀਤਾ ਸੀ ਦੁਬਾਰਾ ਫਿਰ ਕਰ ਰਿਹਾ ਹੰਗਨ ਟੈਕਸ ਦੇ ਜਦੋਂ ਡਾਟਾ ਆਉਂਦੇ ਆ ਸਾਡੇ ਕੋਲੇ ਉਦੋਂ ਭਾਰਤ ਭੁੱਖਮਰੀ ਜਿਹੜੇ ਸਾਡੇ ਗਰੀਬ ਆ ਮਜ਼ਦੂਰ ਆ ਉਹ ਭੁੱਖਮਰੀ ਦਾ ਸ਼ਿਕਾਰ ਹੋ ਰਿਹਾ ਉਹ ਡਾਟਾਸ ਵਿੱਚ ਕਲੀਅਰ ਹੋ ਜਾਂਦਾ ਉਸ ਦੇ ਬਾਵਜੂਦ ਸਾਡੇ ਕੋਲੇ ਭੰਡਾਰ ਇੰਨਾ ਤੁਹਾਨੂੰ ਲੱਗਦਾ ਕਿ ਇੰਨਾ ਭੰਡਾਰ ਹੈਗਾ 3 ਸਾਲ ਵਾਲਾ ਜੋ ਗੜਕਰੀ ਸਾਹਿਬ ਨੇ ਦੱਸਿਆ ਨਹੀਂ ਨਹੀਂ ਉਹਨਾਂ ਵਾਲੀ ਗਿਣਤੀ ਮਿਣਤੀ ਨਾਲ ਸੱਚਿਓ 3 ਸਾਲ ਦਾ ਭੰਡਾਰ ਹੈਗਾ ਪਰ ਜਿਹੜੇ ਗਰੀਬ ਜਨਤਾ ਵੱਡੀ ਗਿਣਤੀ 'ਚ ਹੈ ਇਹ ਦੋ ਡੰਗ ਦੀ ਰੋਟੀ ਨੂੰ ਤਰਸਦੀ ਹੈ ਜੇ ਉਹਨੂੰ MG ਨਰੇਗਾ ਥੱਲੇ ਪੂਰਾ ਸਾਲ ਇੰਪਲਾਇਮੈਂਟ ਦਿੱਤੀ ਜਾਵੇ ਹੋਰ ਕੁਛ ਵੀ ਨਾ ਕੀਤਾ ਜਾਵੇ ਕਰਨ ਦੀ ਤਾਂ ਬਹੁਤ ਜ਼ਿਆਦਾ ਲੋੜ ਹੈ ਤਾਂ ਪਤਾ ਲੱਗ ਜੂ ਸਾਡਾ 3 ਸਾਲ ਦਾ ਭੰਡਾਰ ਹੈਗਾ 1 ਸਾਲ ਵੀ ਨਹੀਂ ਚੱਲਦਾ ਹੈਗਾ ਜੀ ਗੜਕਰੀ ਸਾਹਿਬ ਦੇ ਬਿਆਨ ਨੂੰ ਸੀਰੀਅਸਲੀ ਲੈਣਾ ਚਾਹੀਦਾ ਕਿ ਨਹੀਂ ਲੈਣਾ ਚਾਹੀਦਾ ਜਿਹੜਾ ਗੜਕਰੀ ਸਾਹਿਬ ਦਾ ਬਿਆਨ ਹੈ ਉਹ ਤਾਂ ਇਨ ਕੰਟੀਨਿਊਏਸ਼ਨ ਹੈ ਉਹ ਤਾਂ ਲੜੀ 'ਚ ਹੈਗਾ
ਜਿਹੜੇ ਪਹਿਲੇ ਤਿੰਨ ਆਰਡੀਨੈਂਸ ਨੇ ਉਹ ਉਹਨੂੰ ਉਹਨਾਂ ਨੇ ਟੋ ਕੀਤਾ, ਉਹ ਤਾਂ ਕੋਈ ਪਤਾ ਖੋਲਣ ਵਾਲੀ ਗੱਲ ਵੀ ਨਹੀਂ ਹੈਗੀ। ਉਹ ਆਰਡੀਨੈਂਸ 'ਚ ਵੀ ਕਲੀਅਰ ਸੀ, ਗਡਕਰੀ ਸਾਹਿਬ ਨੇ ਕਲੀਅਰ ਕਰਤਾ, ਪਰ ਇਹਨਾਂ ਨੇ ਤਾਂ ਹੋਰ ਵੀ ਕਲੀਅਰ ਕਰਤਾ ਕਿ ਜਿਹੜੀ ਐਮ ਐਸ ਪੀ ਨੂੰ ਉਹਨਾਂ ਨੇ ਤਾਂ ਕਹਿੰਦੀ ਐਮ ਐਸ ਪੀ ਰਹੂਗੀ ਪਰ ਪ੍ਰੋਕਿਓਰਮੈਂਟ ਬਾਰੇ ਚੁੱਪ ਸੀ। ਇਹਨਾਂ ਨੇ ਤਾਂ ਐਮ ਐਸ ਪੀ ਬਾਰੇ ਵੀ ਕਲੀਅਰ ਕਰਤਾ ਕਿ ਸਾਨੂੰ ਹੋਰ ਬਦਲ ਐਮ ਐਸ ਪੀ ਦੇ ਹੋਰ ਬਦਲ ਕੀ ਹੋਣਗੇ, ਰੈਮੂਨਰੇਟਿਵ ਪ੍ਰਾਈਸਿਸ ਹੋ ਸਕਦੀਆਂ ਨੇ। ਇਹ ਤਾਂ ਐਮ ਐਸ ਪੀ ਦੇਣ ਲਈ ਤਿਆਰ ਨਹੀਂ, ਰੈਮੂਨਰੇਟਿਵ ਪ੍ਰਾਈਸਿਸ ਦੇਣ ਲਈ ਕਿੱਥੋਂ ਅੱਗੇ ਆਉਣਗੇ। ਇੱਕ ਆਖਰੀ ਸਵਾਲ ਡਾਕਟਰ ਗਿਆਨ ਸਿੰਘ। ਹਾਂਜੀ, ਨਿਤਿਨ ਗਡਕਰੀ ਹਰਾਂ ਦਾ ਇਹ ਮਹਿਕਮਾ ਨਹੀਂ, ਨਿਤਿਨ ਗਡਕਰੀ ਹਰੀ ਵੈਬੀਨਾਰ ਦੇ ਵਿੱਚ ਬੋਲਦੇ ਪਏ ਆ। ਕੇਂਦਰੀ ਮੰਤਰੀ ਹਰਸਿਮਰਤ ਬਾਦਲ ਦਾ ਵੀ ਇਹ ਮਹਿਕਮਾ ਨਹੀਂ, ਉਹਨਾਂ ਨੇ ਖੇਤੀਬਾੜੀ ਮੰਤਰੀ ਦੇ ਭਰੋਸੇ ਦਾ ਸ਼ੁਕਰੀਆ ਅਦਾ ਕੀਤਾ ਅਤੇ ਇਹ ਕਿਹਾ ਕਿ ਅਸੀਂ ਮੈਂ ਆ ਰਿਹਾ ਗੋਲਡੀ ਲਾਸਟ ਮਿੰਟ ਤੁਹਾਡੇ ਤੋਂ ਲਊਂਗਾ। ਦੋਨੋਂ ਮੰਤਰੀ ਦੋਨਾਂ ਦੇ ਦਾਅਵਿਆਂ ਦੇ ਵਿਚਾਲੇ ਕਿਹਦੇ ਵਿੱਚ ਤੁਹਾਨੂੰ ਦਮ ਲੱਗਦਾ? ਕੇਂਦਰੀ ਮੰਤਰੀ ਹਰਸਿਮਰਤ ਬਾਦਲ ਨੇ ਜਿਹੜਾ ਬਿਆਨ ਦਿੱਤਾ ਸੀ ਕੁਝ ਦਿਨ ਪਹਿਲਾਂ, ਜਾਂ ਨਿਤਿਨ ਗਡਕਰੀ ਹਰਾਂ ਨੇ ਹੁਣ ਜਿਹੜਾ ਬਿਆਨ ਦਿੱਤਾ? ਮੈਨੂੰ ਇਹ ਲੱਗਦੀ ਹੈ ਕੇ ਪੀ ਸਿੰਘ ਜੀ, ਜੇ ਬੰਦੇ ਨੇ ਬੱਸ ਲੈਣੀ ਹੋਵੇ ਤੇ ਬੱਸ ਲੈਣ ਲਈ ਖੜਾ ਹੋਵੇ, ਜੇ ਉਹਨੂੰ ਇਕੱਲੀ ਟਿਕਟ ਮਿਲ ਜਾਵੇ ਬੱਸ ਆਵੇ ਨੇ ਉਹ ਸ਼ੁਕਰੀਆ ਕਰੇ, ਤਾਂ ਫਿਰ ਉਸੇ ਬੰਦੇ ਤੋਂ ਪੁੱਛਿਆ ਜਾਣਾ ਚਾਹੀਦਾ ਵੀ ਭਾਈ ਤੂੰ ਥੈਂਕਫੁਲ ਕਾਹਦੇ ਲਈ ਹੈਗਾ। ਤੇ ਜਿਹੜਾ ਨਿਤਿਨ ਗਡਕਰੀ ਵਾਲਾ ਬਿਆਨ ਹੈ ਉਹ ਤਾਂ ਸਿਰਫ ਜਿਹੜਾ ਹੈਗਾ ਐਗਰੋ ਵੇਸਟ ਇੰਡਸਟਰੀ ਨੂੰ ਪ੍ਰਮੋਟ ਕਰਨ ਵਾਲਾ ਹੈਗਾ, ਐਗਰੀਕਲਚਰ ਸਟੇਟਸ ਨੂੰ ਪਿੱਛੇ ਲਿਜਾਣ ਵਾਲਾ ਹੈਗਾ ਤੇ ਖੇਤੀਬਾੜੀ ਸੈਕਟਰ ਨੂੰ ਪਿੱਛੇ ਲਿਜਾਣ ਵਾਲਾ ਤੇ ਖੇਤੀ ਕਾਮਿਆਂ ਨੂੰ, ਜਿਹ ਕਿਸਾਨ ਤੇ ਮਜ਼ਦੂਰ ਪਿੰਡੂ ਕਾਰੀਗਰ ਹੈ ਉਹਨਾਂ ਨੂੰ ਪਿੱਛੇ ਲਿਜਾਣ ਵਾਲਾ ਹੈਗਾ। ਸੋ ਵਧਾਈਆਂ ਉਹਨਾਂ ਨੂੰ ਪੁੱਛਣੇ ਚਾਹੀਦੇ ਨੇ, ਤੁਹਾਨੂੰ ਵਧਾਈਆਂ ਦੇਈਏ ਕਿ ਤੁਹਾਡੇ ਨਾਲ ਹਮਦਰਦੀ ਕਰੀਏ ਜਾਂ ਵਰਕਿੰਗ ਕਲਾਸ ਨਾਲ ਹਮਦਰਦੀ ਕਰੀਏ। ਠੀਕ ਹੈ ਗੋਲਡੀ ਜੀ, ਜੋ ਤੁਹਾਡੇ ਤੇ ਸਵਾਲ ਉੱਠੇ, ਤੁਸੀਂ ਫਟਾਫਟ ਬਿਆਨ ਦਿੱਤਾ ਸੀਗਾ ਤੇ ਵੀ ਸਾਨੂੰ ਭਰੋਸਾ ਦਿੱਤਾ ਖੇਤੀਬਾੜੀ ਮੰਤਰੀ ਨੇ, ਹੁਣ ਸਰ ਕਿਹੜਾ ਭਰੋਸਾ ਦੋਗੇ? ਸਰ ਗੱਲ ਇਹ ਹੈ, ਨਿਤਿਨ ਤੁਸੀਂ ਪਹਿਲਾਂ ਕਹਿ ਕੇ ਨਿਤਿਨ ਗਡਕਰੀ ਇਸ ਮਹਿਕਮੇ ਦੇ ਨਾਲ ਨਹੀਂ ਹੈਗੇ, ਅਨਡਾਊਟਲੀ ਇਹ ਗੱਲ ਕਲੀਅਰ ਤੁਸੀਂ ਆਪ ਹੀ ਕਰ ਰਹੇ ਹੋ ਕਿ ਉਹਨਾਂ ਦੇ ਬਿਆਨ ਦੀ ਉਨੀ ਅਹਿਮੀਅਤ ਨਹੀਂ ਆ ਜਿੰਨੀ ਐਗਰੀਕਲਚਰ ਮਿਨਿਸਟਰ ਦੇ। ਮੈਂ ਨਹੀਂ ਕਹਿ ਰਿਹਾ ਸਰ ਅਹਿਮੀਅਤ ਨਹੀਂ, ਮੈਂ ਅਹਿਮੀਅਤ ਨਹੀਂ, ਅਹਿਮੀਅਤ ਵਾਲਾ ਸਵਾਲ ਨਹੀਂ ਕੀਤਾ ਮੈਂ। ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਦਾ ਜਿਹੜਾ ਮਹਿਕਮਾ ਉਹ ਇਨਡਾਇਰੈਕਟਲੀ ਐਗਰੀਕਲਚਰ ਨਾਲ ਰਿਲੇਟਡ ਹੈ। ਅੱਜ ਫੂਡ ਪ੍ਰੋਸੈਸਿੰਗ ਜਿਹੜਾ ਹੈ, ਜਿਹੜੀ ਫੂਡ ਪ੍ਰੋਸੈਸਿੰਗ ਇੰਡਸਟਰੀ ਹੈ ਜਾਂ ਫੂਡ ਪ੍ਰੋਸੈਸਿੰਗ ਜਿਹੜਾ ਦੇਸ਼ ਦੇ ਵਿੱਚ 14% ਇਕਨੋਮੀ ਦਾ ਜਿਹੜਾ ਪਾਰਟ ਹੈ ਉਹ ਫੂਡ ਪ੍ਰੋਸੈਸਿੰਗ ਇੰਡਸਟਰੀ ਦਾ। ਗੋਲਡੀ ਸੁਣ ਲਓ, ਲਾਸਟ ਵਾਲ ਸੁਣ ਲਓ ਸਰ, ਫੂਡ ਪ੍ਰੋਸੈਸਿੰਗ ਇੰਡਸਟਰੀ ਦਾ 14% ਤੁਸੀਂ ਕਿਹਾ 14%, ਫੂਡ ਪ੍ਰੋਸੈਸਿੰਗ ਮਿਨਿਸਟਰ ਨੂੰ ਗਡਕਰੀ ਸਾਹਿਬ ਦੇ ਬਿਆਨ ਦਾ ਵਿਰੋਧ ਕਰ ਦੇਣਾ ਚਾਹੀਦਾ, ਫਿਰ ਕਰੋ ਟਵੀਟ ਹੁਣੇ। ਸਰ ਐਗਰੀਕਲਚਰ ਦੇ ਨਾਲ ਹੀ ਸਾਡੇ ਦੇਸ਼ ਦਾ ਸਿਸਟਮ ਹੈ, ਜੇ ਇੰਡਸਟਰੀ ਵੀ ਤਾਂ ਹੀ। ਸਰ ਵਿਰੋਧ ਕਰੋ ਨਾ, ਫਿਰ ਗਡਕਰੀ ਸਾਹਿਬ ਦੇ ਬਿਆਨ ਦਾ ਵਿਰੋਧ ਕਿਉਂ ਨਹੀਂ ਕਰਦੇ? ਕਰੋ ਫਿਰ ਨਹੀਂ, ਐਕਸਪੋਰਟ ਕਰਾਂਗੇ, ਕੋਈ ਚੀਜ਼ ਕਰਾਂਗੇ ਜੇ ਇੰਡਸਟਰੀ ਡਿਵੈਲਪ ਹੋਊਗੀ, ਜੇ ਕਿਸਾਨ ਦੀ ਕੋਈ ਚੀਜ਼ ਇੱਥੋਂ ਆਪਣੀ ਬਣ ਕੇ ਜਾਊਗੀ ਜਾਂ ਅਸੀਂ ਪ੍ਰੋਸੈਸ ਕਰਕੇ ਭੇਜਾਂਗੇ ਤਾਂ ਹੀ ਉਹਦੀ ਡਿਵੈਲਪਮੈਂਟ ਹੋਊਗੀ ਨਾ। ਫੂਡ ਪ੍ਰੋਸੈਸਿੰਗ ਡਿਪਾਰਟਮੈਂਟ ਜਿਹੜਾ ਉਹ ਡਾਇਰੈਕਟਲੀ ਐਗਰੀਕਲਚਰ ਨਾਲ ਰਿਲੇਟਡ ਹੈ, ਜਿਹੜਾ ਸਾਡਾ ਕਿਸਾਨ ਪੈਦਾਵਾਰ ਕਰਦਾ ਹੈ ਜੋ ਉਹਨੂੰ ਪ੍ਰੋਸੈਸ ਕਰਕੇ ਅਸੀਂ ਬਾਹਰਲੇ ਮੁਲਕਾਂ 'ਚ ਐਕਸਪੋਰਟ ਕਰ ਸਕਦੇ ਹਾਂ, ਇਹਦੇ 'ਚ ਕੀ ਮਾੜਾ ਹੈ? ਚਲੋ ਗੋਲਡੀ ਜੀ, ਗੋਲਡੀ ਤੁਸੀਂ ਮੇਰੇ ਸਵਾਲ ਦਾ ਜਵਾਬ ਦੇਣਾ ਮੁਨਾਸਿਬ ਨਹੀਂ ਸਮਝਦੇ ਮੈਨੂੰ ਲੱਗਦਾ। ਅਕਾਲੀ ਦਲ ਦੀ ਆਪਦੀ ਲਾਈਨ ਆ, ਠੀਕ ਹੈ ਤੁਹਾਡੀ ਆਪਦੀ ਲਾਈਨ ਹੈ, ਮੈਂ ਉਹਦਾ ਸਵਾਗਤ ਕਰਦਾ। ਹਾਂਜੀ ਕੇਂਗਰਾ ਸਾਹਿਬ, ਲਾਸਟ ਕਮੈਂਟ ਫਟਾਫਟ ਸਰ, ਮੈਂ ਚਰਚਾ ਸਮਾਪਤ ਕਰਨੀ ਹੈ। ਕੇਪੀ ਜਿਹੜੀ ਮੌਜੂਦਾ ਕੇਂਦਰ ਦੀ ਸਰਕਾਰ ਹੈ, ਇਹਨੇ ਇੱਕ ਰੇਖਾ ਖਿੱਚ ਰੱਖੀ ਹੈ ਜਿਹਦੇ ਉੱਤੇ ਤੁਰਦੇ ਆ ਇਹ। ਇਹ ਸਾਰੇ ਜਿੰਨੇ ਬਿਆਨ ਹੈ ਇਹਨਾਂ ਦੇ ਮੰਤਰੀਆਂ ਦੇ ਉਸ ਕੜੀ ਦਾ ਹਿੱਸਾ ਨੇ, ਕਦੇ ਕੋਈ ਬੋਲ ਦਿੰਦਾ ਕਦੇ ਕੋਈ ਬੋਲ ਦਿੰਦਾ। ਇਹ ਜਿੰਨਾ ਮਰਜ਼ੀ ਕੋਈ ਰੌਲਾ ਪਾਵੀ ਜਾਵੇ, ਅਕਾਲੀ ਦਲ ਇਹਨਾਂ ਦੇ ਨਾਲ ਰਵੇ ਨਾ ਰਵੇ, ਕੇਂਦਰ ਸਰਕਾਰ ਨੇ ਉਸ ਪਰਟੀਕੁਲਰ ਰੇਖਾ ਦੇ ਉੱਤੇ ਤੁਰਦੇ ਜਾਣਾ ਤੇ ਤੁਰਦਿਆਂ ਤੁਰਦਿਆਂ ਇਸ ਦੇਸ਼ ਨੂੰ ਜਿਹੜਾ ਉਹ ਠਾ ਨਰਕ ਛੱਡ ਦੇਣਾ। ਡਾਕਟਰ ਗਿਆਨ ਸਿੰਘ, ਲਾਸਟ ਕਮੈਂਟ ਸਰ, ਚਰਚਾ ਕਿਹੜੇ ਪੁਆਇੰਟ ਤੇ ਸਮਾਪਤ ਕਰਾਂ ਸਰ? ਇਹ ਦੋਨੋਂ ਧਿਰਾਂ ਤੁਸੀਂ ਸੁਣ ਲਿਆ, ਬੀਜੇਪੀ ਤਾਂ ਹੀ ਨਹੀਂ, ਮੈਂ ਸੱਦਿਆ ਉਹਨਾਂ ਨੂੰ ਵੀ ਸੀਗਾ। ਰਿਪੀਟ ਕਰਿਓ ਕੇ ਜੀ ਇੱਕ ਵਾਰੀ, ਕਿਹੜੇ ਪੁਆਇੰਟ ਤੇ ਚਰਚਾ ਸਮਾਪਤ ਕਰਾਂ ਸਰ? ਚਰਚਾ ਤਾਂ ਮੇਰੇ ਖਿਆਲ ਇੱਥੇ ਸਮਾਪਤ ਹੋਣੀ ਚਾਹੀਦੀ ਹੈ ਕਿ ਆਰਡੀਨੈਂਸ ਬਿਲਕੁਲ ਗਲਤ ਸੀ, ਸਟੇਟ ਆਟੋਨਮੀ ਨੂੰ ਖਤਮ ਕਰਦੇ ਆ, ਤੇ ਜਿਹੜੇ ਇਹ ਅੱਜ ਵਾਲਾ ਬਿਆਨ ਹੈ ਇਹਦੇ ਨਾਲ ਤਾਂ ਬਿਲਕੁਲ ਜੇ ਕਿਸੇ ਨੂੰ ਕੋਈ ਮਾੜੀ ਮੋਟੀ ਵੀ ਸ਼ੱਕ ਦੀ ਗੁੰਜਾਇਸ਼ ਸੀ ਉਹ ਵੀ ਦੂਰ ਹੋ ਜਾਂਦੇ ਆ ਕਿ ਜਿਹਨਾਂ ਨੇ ਸਪੋਰਟ ਕੀਤੀ ਹੈ ਇਹਨਾਂ ਆਰਡੀਨੈਂਸ ਦੀ ਉਹਨਾਂ ਨੂੰ ਵੀ ਕਲੀਅਰ ਹੋ ਜਾਣਾ ਚਾਹੀਦਾ ਕਿ ਐਮ ਐਸ ਪੀ ਵੀ ਜਾ ਰਹੀ ਹੈ, ਪ੍ਰੋਕਿਓਰਮੈਂਟ ਵੀ ਜਾ ਰਹੀ ਹੈ। ਚਲੋ ਬਹੁਤ ਧੰਨਵਾਦ ਡਾਕਟਰ ਗਿਆਨ ਸਿੰਘ ਤੁਹਾਡਾ, ਕਿੰਗਰਾ ਸਾਹਿਬ ਤੁਹਾਡਾ ਵੀ ਬਹੁਤ ਧੰਨਵਾਦ, ਵੀਰਜੀਤ ਸਿੰਘ ਗੋਲਡੀ ਤੁਹਾਡਾ ਵੀ ਬਹੁਤ ਧੰਨਵਾਦ, ਸ਼ੁਕਰੀਆ ਜੀ ਤੁਹਾਡਾ, ਸ਼ੁਕਰੀਆ। ਡਾਕਟਰ ਗਿਆਨ ਸਿੰਘ ਹਰਾਂ ਨੇ ਜਿਹੜੀ ਗੱਲ ਅਖੀਰ ਵਿੱਚ ਕਹੀ ਹੈ ਉਹਨੂੰ ਖੇਤੀ ਮਾਹਰ ਜਾਂ ਕਿਸਾਨ ਜਥੇਬੰਦੀਆਂ ਜਾਂ ਕਿਸਾਨ ਆਗੂ ਜਾਂ ਖੇਤ ਮਜ਼ਦੂਰ ਚੰਗੀ ਤਰ੍ਹਾਂ ਸਮਝ ਸਕਦੇ ਆ, ਉਹਨੂੰ ਸੁਣਿਆ ਉਹਨਾਂ ਨੇ। ਡਾਕਟਰ ਗਿਆਨ ਸਿੰਘ ਹਰਾਂ ਨੇ ਗੱਲ ਕਹੀ ਹੈ ਕਿ ਪ੍ਰੋਕਿਓਰਮੈਂਟ ਅਤੇ ਐਮ ਐਸ ਪੀ ਦੋਨਾਂ ਤੁਸੀਂ ਜਾਵਾਂਗੇ। ਪ੍ਰੋਕਿਓਰਮੈਂਟ ਦਾ ਸਵਾਲ ਵੀ ਬਹੁਤ ਵੱਡਾ, ਭੰਡਾਰਨ ਦਾ ਸਵਾਲ ਹੈ ਅਤੇ ਅਸੀਂ ਕਿਵੇਂ ਉਹਨਾਂ ਫਸਲਾਂ ਨੂੰ ਖਰੀਦਦੇ ਹਾਂ। ਐਮ ਐਸ ਪੀ 23 ਫਸਲਾਂ ਦੀ ਮਿਲਦੀ ਹੈ, ਉਹਨਾਂ ਵਿੱਚੋਂ ਐਮ ਐਸ ਪੀ ਕਿੰਨੀਆਂ ਫਸਲਾਂ ਦੀ ਮਿਲਦੀ ਹੈ? ਵਾਕਈ ਸਵਾਲ ਇਹ ਵੀ ਹੈਗਾ, ਜਦੋਂ ਕਣਕ ਚੌਲ ਦੀ ਗੱਲ ਆਉਂਦੀ ਹੈ, ਕਣਕ ਝੋਨੇ ਦੀ ਗੱਲ ਆਉਂਦੀ ਹੈ ਅਤੇ ਵਿੱਚ ਮੱਕੀ ਦਾ ਜ਼ਿਕਰ ਵੀ ਹੋ ਜਾਂਦਾ ਹੈ,
पर हुण जिक्र एम एस पी का हो रहा बार बार कोरोना काल के विचाले एम एस पी वाला मुद्दा खड़ा करके सरकार ये चैक कर रही है कि किसान जथेबंदियां की कहनगियां सियासी धिर की कहनगियां उस तो बाद जिहड़ा मॉडल हैगा कारपोरेट मॉडल तुहाडे अगे रख दिता जाएगा। मैनू हुण तक की चर्चा में यही जापता हैगा जे तुहानू कुछ नवा जापदा होया तां तुसीं कमेंट्स जरूर कर दिओ। तुसीं अक्सर सारियां डिबेट्स देखते हो उन्हां ते तुहाडे कमेंट्स हुंदे आ, मैं कोशिश करूँगा तुहाडे कमेंट्स पढ़ा जरूर। बहुत धन्यवाद।